हाँ जी, मैं हाँ दलेल भमरा। हर सोमवार की तरह अज भी मैं थोड़ी कांसी टीवी ते सुनहरी यादों का प्रोग्राम लैके हाजिर होया हाँ। पहला तो सारे सुनहरी यादा दे प्रोग्राम सुन वालों मेरे वालों वाहगुरू जी का खालसा, वाहगुरू जी की फतेह। सत श्री अकाल, जय गुरुदेव, सलाम आदाब नमस्कार, जय श्री कृष्णा, जाम्बो एंड अ वेरी वेरी गुड आफ्टरनून टू यू। तो पहला तो शुक्रिया करते हाँ भैन जी आशा मल होना दा, जिन्होंने कि एक बड़ा ही अच्छा प्रोग्राम पेश किया। वो हुण इस जा रहे हैं अपने घर नूं, तां उम्मीद रहेगी कि अगले हफ्ते फिर वो अपना प्रोग्राम लैके तुहाडी सेवा विच हाज़र होणगे। तो चलो पहला तो एक छोटी जी अनाउंसमेंट है जो कि कल 27 जून नूं महाराजा रणजीत सिंह जी होणा दी बरसी सी, जो कि 13 नवंबर नूं 1780 नूं पैदा हुए सी, और उन्होंने जिन्हें भी परमात्मा ने स्वास बख्शे सन 27 जून 1839 नूं ओह इस दुनिया नूं छड्ड के चले गए सन। तो साढ़े सिखां दे और सिख कौम दे पंजाब दे महाराजा सन, ते उन्होंने महाराजा पंजाब, महाराजा लाहौर, शेरे पंजाब लायन ऑफ पंजाब, शेरे हिंद लायन ऑफ हिंद, सरकारे वाला हैड ऑफ स्टेट, सरकार खालसा जी हैड ऑफ स्टेट, लॉर्ड ऑफ 5 रिवर्स एंड सिंह साहब जी दे खिताबां दे नाल इन्हों नवाजा गया सीगा। ते ए हिस्ट्री दे विच इन्हां दा नाम काफ़ी चढ़दे अखरां विच और सुनहरी अखरां विच लिखिया जांदा है। और जिन्हां जिन्हां मेरे वीरां भैणां भरावां नूं हिस्ट्री दा पता होवेगा ते उन्होंने भली भांत जाणू होणगे कि जो शेरे पंजाब महाराजा रणजीत सिंह सीगा जी सन, इन्हां दा सारे पंजाब ते राज सीगा। और इन्हां दा हुण तां पंजाब नूं घट वढ के तिना हिस्सों में वंड दिता गया, उदों काफ़ी वड्डा पंजाब हुंदा सीगा। ये सी एक कुछ थोड़ी जी इनफॉर्मेशन तुहाडे सारयां वास्ते। 27 जून कल इन्हां दी बरसी सीगी। तां मेरा ख्याल है कि कई जो चैनल ने काफ़ी कुछ इन्हां बारे दस्या। तां चलो हुण लाइनां खुल्लियां हन, आपां अपने सुनहरी यादां दे प्रोग्राम वल मूव हुंदे हां। ते आओ तुसीं भी 03007 70 2246 ते डायल करके अपनी सुनहरी यादा सानू सुनाओ। तो हाँ जी, मैनू संदीप बंगा जी होना ने इनफॉर्मेशन दिती सी कि उन्होंने डैडी जी और उन्होंने माता जी ज्ञान चंद बंगड़ जी और छिंदो कौर बंगड़ जी एसपली रोड बेडफोर्ड दे विच साडा प्रोग्राम सुनते हैं, बड़े हर एक वीक सुनते हैं और उन्होंने साडा प्रोग्राम बड़ा अच्छा लगता। तो पहला तो उन्होंने जय गुरुदेव वेलकम टू कांसी टीवी, और ज्ञान चंद बंगड़ जी, छिंदो कौर बंगड़ जी, थोड़ा निघा स्वागत है इतने। हैलो जी, तुसी कौन बोल रहे हो और कितों बोल रहे हो? वेलकम है जी। हैलो, हाँ जी, आ कॉल मेरा ख्याल सुन रही शायद, हो सकता है। हेलो हेलो, हाँ जी, हेलो जी, हेलो जी, बोल रहे जी, सारे सुन रहे थानू? मेरी आवाज आ रही है सर थानू? हाँ जी डॉक्टर साहब, लाउड एंड क्लियर जी। हेलो, सब तो पहले तो सारे पंजाबियों नू सरदार जीत सिंह दी बरसी दी मुबारकबाद होवे। थैंक यू जी। 27 जून दा तुसी रिमाइंड कराया ते सारे नू तारीख याद रहेगी जी। जी हेलो हेलो, हाँ जी सुन रहे जी, तुसी करो गल जी, तुसी सुन रहे थानू सारे, तुहाडी आवाज आ रही, तुसी गल करो अग्गे। अग्गे एक गल करनी सी, मैं कहना चाहना सा कि पाकिस्तान दे जेहड़े प्राइम मिनिस्टर ने इमरान खान, सारे नू पता है कि क्रिकेट दे खिलाड़ी रहे ने ते पाकिस्तान टीम ते ऑक्सफोर्ड टीम दे भी कप्तान सन, ते आई डोंट वांट टू कमेंट ऑन हिज प्राइवेट लाइफ, लेकिन आवे कि जो क्रिकेट खेलते सन हाँ जी, ते मेरी कई दफा उन्होंने नाल मुलाकात हुई सी। अच्छा जी। ते पाकिस्तान च मैं उन्होंने घर भी गया, उन्होंने वालद नूं भी मिलिया, ते जी जी उन्होंने दा एक कजन असद जहांगीर उहदा नाम सी, उह मेरे नाल पढ़दा हुंदा सी कैडेट कॉलेज। हाँ जी। ते बहरहाल आवे कि उह पुरानियां गल्लां ने, हुण ते उह प्राइम मिनिस्टर ने, बड़ी हाई पोजिशन च ने, ते उह पता नहीं उन्होंने याद भी हो कि नहीं, लेकिन उन्होंने मैं कई दफा मेरे नाल मुलाकात हुई सी उन्होंने। अच्छा जी, अच्छा जी, हाँ जी। हेलो हेलो, हाँ जी, हाँ जी, सुन रहे जी थानू? हाँ जी
ਮੇਰੀ ਆਵਾਜ਼ ਆ ਰਹੀ ਸਰ? ਆ ਰਹੀ ਜੀ ਡਾਕਟਰ ਸਾਹਿਬ, ਤੁਹਾਡੀ ਆਵਾਜ਼ ਆ ਰਹੀ ਹੈ, ਬਹੁਤ ਲਾਊਡ ਐਂਡ ਕਲੀਅਰ ਆ ਰਹੀ ਹੈ, ਸੁਣ ਰਿਹਾ ਇੱਥੇ ਸਾਰਿਆਂ ਨੂੰ। ਤੇ ਬਸ ਇਮਰਾਨ ਖਾਨ ਦਾ ਦੱਸਣਾ ਸੀ ਕਿ ਉਹਨਾਂ ਨੂੰ ਮੈਂ ਕਈ ਦਫ਼ਾ ਜਦੋਂ ਕ੍ਰਿਕਟ ਖੇਡਦੇ ਸਨ ਤੇ ਮੈਂ ਮੇਰੀ ਮੁਲਾਕਾਤ ਹੁੰਦੀ ਰਹਿੰਦੀ ਸੀ ਉਹਨਾਂ ਨਾਲ। ਤੇ ਹੁਣ ਤਾਂ ਪ੍ਰਾਈਮ ਮਿਨਿਸਟਰ ਨੇ, ਪ੍ਰਾਈਮ ਮਿਨਿਸਟਰ ਨੂੰ ਤਾਂ ਬਕਾਇਦਾ ਪ੍ਰੋਟੋਕੋਲ ਹੁੰਦਾ, ਬਗੈਰ ਪ੍ਰੋਟੋਕੋਲ ਦੇ ਮਿਲ ਹੀ ਨਹੀਂ ਸਕਦੇ ਉਹਨਾਂ ਨਾਲ। ਹਾਂਜੀ ਬਿਲਕੁਲ ਜੀ, ਐਕਸੈਸੀਬਲ ਨਹੀਂ ਹੈਗਾ। ਹਾਂਜੀ ਹਾਂਜੀ ਡਾਕਟਰ ਸਾਹਿਬ, ਇਹ ਟਾਈਮ ਟਾਈਮ ਦੀ ਗੱਲ ਹੁੰਦੀ ਆ, ਉਹਨਾਂ ਦਿਨਾਂ ਵਿੱਚ ਤੁਸੀਂ ਮੁਲਾਕਾਤ ਕੀਤੀ, ਪਰ ਅੱਜ ਕੱਲ੍ਹ ਜੇ ਮਿਲਣਾ ਹੋਵੇ ਤਾਂ ਤੁਹਾਨੂੰ ਮੇਰੇ ਖਿਆਲ 6 ਮਹੀਨੇ ਦੀ ਅਪੁਆਇੰਟਮੈਂਟ ਹੀ ਨਹੀਂ ਮਿਲਣੀ। ਅਤੇ ਹਾਂਜੀ, ਬੜੇ ਵੱਡੇ ਅਹੁਦੇ 'ਤੇ ਆ, ਬੜੇ ਅੱਛੇ ਔਰ ਬੜੇ ਅੱਛੇ ਕ੍ਰਿਕਟਰ ਸਨ ਉਹ, ਅਤੇ ਇਹ ਸਨ ਸਾਡੇ ਡਾਕਟਰ ਆਜ਼ਾਦ ਜੀ, ਜੋ ਕਿ ਹਰ ਇੱਕ ਪ੍ਰੋਗਰਾਮ ਦੇ ਵਿੱਚ ਸਾਡੇ ਹਿੱਸਾ ਪਾਉਂਦੇ ਹਨ। 1992 'ਚ ਵਰਲਡ ਕੱਪ ਵੀ ਉਹਨਾਂ ਨੇ ਜਿੱਤਿਆ ਸੀ ਪਾਕਿਸਤਾਨ ਵਾਸਤੇ ਆਸਟ੍ਰੇਲੀਆ 'ਚ। ਹਾਂਜੀ, ਅਤੇ ਕਾਫੀ ਉਹਨਾਂ ਦੀਆਂ ਕ੍ਰਿਕਟ ਦੀਆਂ ਮਸ਼ਹੂਰ ਨੇ ਕ੍ਰਿਕਟ ਵਾਸਤੇ। ਹਾਂਜੀ ਬਿਲਕੁਲ ਜੀ, ਮੈਨੂੰ ਖੁਦ ਯਾਦ ਹੈ ਕਿ ਅਸੀਂ ਵੀ ਉਹਨਾਂ ਦਾ ਕ੍ਰਿਕਟ ਦੇਖਦੇ ਹੁੰਦੇ ਸੀ ਇੱਥੇ ਟੈਲੀਵਿਜ਼ਨ 'ਤੇ ਕਈ ਵਾਰੀ। ਮੈਂ ਕ੍ਰਿਕਟ ਦਾ ਬੜਾ ਫਾਲੋਅਰ ਹਾਂ, ਇਸ ਵਾਸਤੇ ਮੈਂ ਕਿਹਾ ਚਲੋ ਯਾਦਾਂ 'ਚ। ਹਾਂਜੀ ਬਿਲਕੁਲ ਜੀ, ਮੈਂ ਖੁਦ ਆਪ ਤਾਂ ਨਹੀਂ ਕ੍ਰਿਕਟ ਦਾ ਫੈਨ, ਪਰ ਮੇਰੇ ਪਿਤਾ ਜੀ ਬਾਵਾ ਸਿੰਘ ਭਮਰਾ ਜੀ ਬੜੇ ਫੈਨ ਸਨ, ਉਹ ਜਦੋਂ ਵੀ ਕ੍ਰਿਕਟ ਚੱਲਦਾ ਸੀਗਾ ਤਾਂ ਜ਼ਰੂਰ ਸਕੋਰ ਸਕੂਰ ਦੇਖਦੇ ਹੁੰਦੇ ਸਨ। ਘੱਟ ਆ ਰਹੀ ਹੈ ਸਰ, ਲੇਕਿਨ ਪਤਾ ਨਹੀਂ ਮੇਰੀ ਤੁਹਾਡੀ ਤੁਹਾਨੂੰ ਆਵਾਜ਼ ਆ ਰਹੀ ਹੈ ਕਿ ਨਹੀਂ? ਮੈਨੂੰ ਆਵਾਜ਼ ਆ ਰਹੀ ਹੈ ਬਿਲਕੁਲ ਡਾਕਟਰ ਸਾਹਿਬ, ਸੁਣ ਰਿਹਾ ਮੈਂ ਤੁਹਾਨੂੰ। ਓਕੇ ਜੀ, ਥੈਂਕ ਯੂ ਵੈਰੀ ਮੱਚ। ਇਹ ਸਨ ਡਾਕਟਰ ਏਜਾਜ਼ ਜੀ, ਇਹਨਾਂ ਨੇ ਇਮਰਾਨ ਖਾਨ ਬਾਰੇ ਦੱਸਿਆ ਕਿ ਇਹਨਾਂ ਦੀ ਉਹਨਾਂ ਦੇ ਨਾਲ ਕਾਫੀ ਵਾਰੀ ਮੁਲਾਕਾਤ ਹੋਈ ਹੈ, ਅਤੇ ਕਿਉਂਕਿ ਹੁਣ ਤਾਂ ਉਹ ਕਾਫੀ ਹਾਈ ਪੋਜੀਸ਼ਨ 'ਤੇ ਆ, ਪ੍ਰੋਟੋਕੋਲ ਦਾ ਕਰਕੇ ਕਿਸੇ ਵੇਲੇ ਫਿਰ ਇੱਦਾਂ ਜੋ ਛੇਤੀ ਕੀਤੇ ਉਹਨਾਂ ਨੂੰ ਮਿਲਣ ਦੀ ਅਪੁਆਇੰਟਮੈਂਟ ਫਿਰ ਨਹੀਂ ਮਿਲਦੀ। ਅਤੇ ਹਾਂਜੀ, ਤਾਂ ਚਲੋ ਚੱਲਦੇ ਹਾਂ ਆਪਾਂ ਇਸ ਪ੍ਰੋਗਰਾਮ ਵੱਲ। ਤਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਕੱਲ੍ਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੋ ਬਰਸੀ ਸੀਗੀ, ਉਹਨਾਂ ਦਾ ਜਨਮ। ਹਾਂਜੀ ਗੁੱਡ ਆਫਟਰਨੂਨ, ਵੈਲਕਮ ਹੈ ਤੁਹਾਡਾ, ਤੁਸੀਂ ਕੌਣ ਬੋਲ ਰਹੇ ਔਰ ਕਿੱਥੋਂ ਬੋਲ ਰਹੇ? ਹੈਲੋ ਜੀ। ਹੈਲੋ ਜੀ, ਹਾਂਜੀ ਵੈਲਕਮ ਹੈ ਜੀ ਤੁਹਾਡਾ। ਮੈਂ ਸਵਰਨ ਰਾਹੀ ਸਾਊਥ ਹਾਲ ਤੋਂ ਬੋਲ ਰਿਹਾ ਜੀ। ਹਾਂਜੀ, ਤੇ ਪੁਰਾਣੀਆਂ ਯਾਦਾਂ ਜਿਹੜੀਆਂ ਹੈਗੀਆਂ, ਹਾਂਜੀ ਉਹ ਤਾਂ ਪੁਰਾਣੀਆਂ ਹੀ ਹੋ ਗਈਆਂ। ਹਾਂਜੀ, ਅੱਜ ਕੱਲ ਦੇ ਜਮਾਨੇ ਦੇ ਵਿੱਚ ਤਾਂ ਉਹ ਹੁਣ ਯਾਦਾਂ ਇਸ ਕਰਕੇ ਯਾਦ ਆਉਂਦੀਆਂ। ਹਾਂਜੀ, ਕਿ ਅੱਜ ਕੱਲ ਦਾ ਤੇ ਉਦੋਂ ਦਾ ਫਰਕ ਬਹੁਤ ਹੋ ਗਿਆ। ਬਹੁਤ ਫਰਕ ਹੋ ਗਿਆ ਜੀ, ਬਿਲਕੁਲ ਜੀ। ਤੇ ਅੱਜ ਕੱਲ ਤਾਂ ਉਹ ਜਿੱਦਾਂ ਕਹਿੰਦੇ ਹੁੰਦੇ ਉਹ ਸਕੇ ਹੀ ਜਿਹੜੇ ਹੈਗੇ ਆ, ਹਾਂਜੀ, ਨਾ ਤਾਂ ਤੁਹਾਨੂੰ ਕੁਛ ਦੇਣਾ ਹੀ ਚਾਹੁੰਦੇ ਆ। ਅੱਛਾ ਜੀ, ਤੇ ਬਸ ਇਹ ਹੀ ਚਾਹੁੰਦੇ ਵੀ ਜੋ ਕੁਛ ਵੀ ਹੈਗਾ ਸਾਨੂੰ ਦੇਈ ਚੱਲੋ। ਹਾਂਜੀ ਬਿਲਕੁਲ ਸਹੀ ਗੱਲ ਹੈ ਜੀ। ਅੱਜ ਕੱਲ ਪਿਆਰ ਪਿਓਰ ਹੈ ਨੀ। ਹਾਂਜੀ, ਉਹਨਾਂ ਜਮਾਨਿਆਂ 'ਚ ਜਿਹੜੇ ਪਿਆਰ ਹੁੰਦੇ ਸੀ, ਸਾਰੀ ਸਾਰੀ ਰਾਤਾਂ ਹਾਂਜੀ ਬਾਤਾਂ ਪਾਉਣੀਆਂ, ਬਿਲਕੁਲ ਜੀ, ਤੇ ਸਾਰੀ ਸਾਰੀ ਰਾਤ ਜਾਗਦੇ ਰਹਿਣਾ। ਹਾਂਜੀ, ਤੇ ਅੱਜ ਕੱਲ ਕਿੱਥੋਂ ਉਹ ਗੱਲਾਂ ਹੈਗੀਆਂ? ਨਹੀਂ ਜੀ ਨਹੀਂ, ਬਿਲਕੁਲ ਸਹੀ ਗੱਲ। ਤੇ ਉਹਨਾਂ ਤੇ ਕੁਝ ਲਾਈਨਾਂ ਲਿਖੀਆਂ ਹੋਈਆਂ ਸੀ। ਹਾਂਜੀ ਸ਼ਾਹ ਜੀ, ਸੁਣਾ ਦਿਓ ਸਾਨੂੰ ਸਾਰਿਆਂ ਨੂੰ। ਚਾ ਮਲਾਰ ਨਾ ਪੂਰੇ ਹੋਏ। ਹਾਂਜੀ, ਚਾ ਮਲਾਰ ਨਾ ਪੂਰੇ ਹੋਏ ਤਾਈਓ ਛੇੜਾ ਕੱਲ ਦੀ ਗੱਲ, ਕੱਲ ਜੋ ਮਿਲੇ ਸੀ ਪਾਗਲ ਵਕੜੀ, ਬੈਠੇ ਹੋਣੇ ਵਿਛੋੜਾ ਮੱਲ, ਚਾਈ ਚਾਈ ਸੀ ਫਿਰਦੇ ਸਾਰੇ, ਖੁਸ਼ੀਆਂ ਨਹੀਂ ਸੀ ਹੁੰਦੀਆਂ ਝੱਲ, ਕਿਸਮਤ ਨਾਲ ਮਿਲਣ ਪਰਦੇਸੀ ਕਹਿ ਗਏ ਇਹ ਸਿਆਣੇ ਗੱਲ, ਤਾਏ ਚਾਚੇ ਭੈਣ ਭਰਾ ਵੀ ਹਾਂਜੀ ਸਭ ਸਾਕ ਸੰਬੰਧੀ ਬੈਠੇ ਰਲ ਕੇ, ਤੀਆਂ ਵਾਂਗੂ ਗੁਜਰੇ ਸਾਨੂੰ ਸਾਰੇ ਦਿਨ ਤੇ ਰਾਤਾਂ ਤੜਕੇ, ਸਾਰੀ ਸਾਰੀ ਰਾਤਾਂ ਬਾਤਾਂ ਪਾਉਂਦੇ, ਮੂੰਗਫਲੀ ਭੁੰਨ ਕੇ ਚੱਬਦੇ ਰਲ ਕੇ, ਕੋਈ ਕੋਈ ਨਾ ਸੋਚੇ ਕਿੰਜ ਚੜੇਗਾ ਆਵਣ ਵਾਲਾ ਭਲਕੇ, ਤੇ ਭਰੇ ਮੇਲੇ ਚੋਂ ਵਿਛੜਨ ਲੱਗਿਆ ਸਾਡੇ ਦਿਲ ਸਭਨਾ ਦੇ ਧੜਕੇ, ਹੁਣ ਵਾਬ ਰੋਲੇ ਵਾਂਗਰ ਘੁੰਮਣ, ਹਾਂਜੀ ਮੇਰੇ ਦਿਲ ਵਿੱਚ ਸੀਨ ਨਿਆਰੇ, ਸੁਪਨੇ ਬਣ ਬਣ ਬਾਹਰ ਨੂੰ ਆਵਣ, ਜੋ ਮਿਲ ਸੀ ਵਕਤ ਗੁਜ਼ਾਰੇ, ਰਾਹੀ ਨੂੰ ਨਾ ਨੀਂਦਰ ਆਵੇ, ਹਾਂਜੀ ਸਾਰੀ ਸਾਰੀ ਰਾਤ ਗਿਣਦਾ ਰਹਿੰਦਾ ਤਾਰੇ, ਰੱਬ ਅੱਗੇ ਅਰਦਾਸ ਰਹਿ ਕਰਦਾ
ਰੱਬਾ ਇੱਕ ਵਾਰ ਫੇਰ ਵਿਛੜੇ ਮੇਲ ਦੁਬਾਰੇ ਵਾਹ ਕੀ ਬਾਤ ਪਰ ਜੇ ਹੁਣ ਵਿਛੜੇ ਮਿਲ ਵੀ ਜਾਵਣ ਤੇ ਕਿੱਦਾਂ ਦੀਆਂ ਹੁੰਦੇ ਆ ਹਾਂਜੀ ਕੱਲੇ ਕੱਲੇ ਵਿਹਲੇ ਘੁੰਮਦੇ ਫਿਰਦੇ ਹਾਂਜੀ ਕੱਲੇ ਕੱਲੇ ਵਿਹਲੇ ਘੁੰਮਦੇ ਫਿਰਦੇ ਕਦੀ ਐਸ ਦੁਆਰੇ ਤੇ ਕਦੀ ਉਸ ਦੁਆਰੇ ਪਹਿਲੇ ਵਰਗੀ ਨਾ ਦੀਵਾਲੀ ਨਾ ਲੋਹੜੀ ਆਪੋ ਆਪਣੇ ਘਰੀ ਬਾਲਦੇ ਸਾਰੇ ਹਾਂਜੀ ਹੁਣ ਨਾ ਹੁਣ ਤਾਂ ਬਿਨਾਂ ਮਤਲਬ ਨੂੰ ਭੈਣ ਭਰਾ ਭਤੀਜੇ ਦੋਸਤ ਕੋਈ ਵੀ ਘਰ ਤੇਰੇ ਨਾ ਵੜਦੇ ਜਲਾਮੀ ਸਾਹਿਬ ਸਲਾਮ ਹੈ ਸਭ ਦੀ ਸਜਦਾ ਉਪਰਾ ਉਪਰਾ ਕਰਦੇ ਖੂਨ ਸਫੇਦ ਹੋ ਗਿਆ ਕਹਿ ਲੋ ਨਸ਼ਿਆਂ ਵਿੱਚ ਡੁੱਬਦੇ ਜਾਵਣ ਖਾਵਣ ਜਰਦੇ ਕਿਹਨੂੰ ਕਿਹਨੂੰ ਬਚਾਊਗਾ ਰਾਹੀ ਇਹ ਤਾਂ ਜਾਣ ਬੁੱਝ ਕੇ ਮੌਤ ਦੇ ਮੂੰਹ ਵਿੱਚ ਜਾਂਦੇ ਵੜਦੇ ਇਹ ਤਾਂ ਜਾਣ ਬੁੱਝ ਕੇ ਮੌਤ ਦੇ ਮੂੰਹ ਵਿੱਚ ਵੜਦੇ ਜਾਂਦੇ ਇਹ ਸਨ ਕੁਝ ਲਾਈਨਾਂ ਥੈਂਕ ਯੂ ਵੈਰੀ ਮਚ ਟਾਈਮ ਦੇਣ ਦਾ ਤੇ ਪ੍ਰੋਗਰਾਮ ਅਜੇ ਤਾਂ ਸਟਾਰਟਿੰਗ ਹੀ ਹੋਇਆ ਚਲੋ ਇਸੇ ਤਰ੍ਹਾਂ ਚੱਲਦਾ ਰਹੇ ਤਾਂ ਠੀਕ ਠਾਕ ਹੈ ਥੈਂਕ ਯੂ ਜੀ ਬੜਾ ਅੱਛਾ ਲੱਗਾ ਇਹਨਾਂ ਨੇ ਆਪਣੇ ਸੁਣਾਈ ਕਵਿਤਾ ਇੱਕ ਚਾਹ ਮਿਲਾਰਨਾ ਪੂਰੇ ਹੋਏ ਤਾਂ ਬੜਾ ਅੱਛਾ ਲੱਗਾ ਔਰ ਜੇ ਉਹ ਇਹਨਾਂ ਨੇ ਲਾਈਨਾਂ ਕੁਛ ਸੁਣਾਈਆਂ ਹਨ ਇਹ ਮੈਨੂੰ ਕਾਫੀ ਚਿਰ ਪਿੱਛੇ ਲੈ ਗਈਆਂ ਜਿਹੜੀਆਂ ਮੂੰਹਫਲੀ ਛਾਪਦਿਆਂ ਦੀਆਂ ਜਾਂ ਹੋਰ ਬਾਤਾਂ ਪਾਉਣ ਦੀਆਂ ਅਤੇ ਉਹ ਮੈਨੂੰ ਆਪਣਾ ਜ਼ਮਾਨਾ ਚੇਤੇ ਆ ਗਿਆ ਜਦੋਂ ਕਿ 4-5 ਸਾਲ ਮੈਂ ਵੀ ਇੰਡੀਆ ਦੇ ਵਿੱਚ ਰਿਹਾ ਹਾਂ ਛੋਟਾ ਹੁੰਦਾ ਸੀਗਾ ਪੜ੍ਹਦਾ ਹੁੰਦਾ ਸੀ ਸਕੂਲ ਦੇ ਵਿੱਚ ਅਤੇ ਜੋ ਇਹਨਾਂ ਨੇ ਦੱਸਿਆ ਕਿ ਉਹ ਬਾਤਾਂ ਪਾਉਂਦੇ ਹੁੰਦੇ ਸੀ ਤਾਂ ਚਲੋ ਸਾਡੇ ਬਾਤਾਂ ਬੂਤਾਂ ਤਾਂ ਇੰਨੀਆਂ ਨਹੀਂ ਪਾਉਂਦੇ ਹੁੰਦੇ ਸੀਗੇ ਵੀ ਮੇਰਾ ਵੱਡਾ ਵੀਰ ਪੜ੍ਹਦਾ ਸੀਗਾ ਹਾਇਰ ਐਜੂਕੇਸ਼ਨ ਦੇ ਵਿੱਚ ਤਾਂ ਉਹ ਆਪਣੇ ਲੈਂਪ 'ਚ ਗਾ ਕੇ ਜਦੋਂ ਪੜ੍ਹਦੇ ਹੁੰਦੇ ਸੀ ਤਾਂ ਅਸੀਂ ਵੀ ਲਾਗੇ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਕਿਸ ਕਿਸ ਵੇਲੇ ਕੋਈ ਗੱਲਾਂ ਛੱਡ ਪੈਂਦੀਆਂ ਸੀ ਅਤੇ ਹੋਰ ਵੀ ਲਾਗੇ ਜੋ ਗਾਂਢੀ ਗੁਆਂਢੀ ਵੀ ਆ ਜਾਂਦੇ ਸੀ ਅਤੇ ਬੜਾ ਅੱਛਾ ਲੱਗਦਾ ਸੀਗਾ ਤਾਂ ਉਹਨਾਂ ਦਿਨਾਂ ਵਿੱਚ ਜੋ ਉਹ ਦਿਨ ਸਨ ਉਹ ਤਾਂ ਸਾਰੇ ਇੱਕ ਸੁਪਨੇ ਦੀ ਤਰ੍ਹਾਂ ਹੀ ਡਰੀਮ ਦੀ ਤਰ੍ਹਾਂ ਹੀ ਲੰਘ ਆਇਆ ਔਰ ਅਗਰ ਜਦੋਂ ਕਿਤੇ ਬੈਠੇ ਹੋਈਏ ਪਿਛਲਾ ਜੋ ਪਤਾ ਜੋ ਚੇਤਾ ਆ ਜਾਂਦਾ ਹੈ ਤਾਂ ਕਿਸੇ ਵੇਲੇ ਹਾਸਾ ਵੀ ਬੜਾ ਆਉਂਦਾ ਔਰ ਕਿਸੇ ਵੇਲੇ ਰੋਣ ਵੀ ਇੰਨਾ ਆਉਂਦਾ ਕਿ ਜਿਹੜੇ ਉਹ ਲੋਕ ਜਿਹੜੇ ਉਹ ਬੰਦੇ ਜਿਹੜੇ ਉਹ ਸਾਡੇ ਵੀ ਭੈਣ ਭਰਾ ਸੀਗੇ ਸਾਡੇ ਰਿਸ਼ਤੇਦਾਰ ਸੀਗੇ ਉਹ ਕਿੱਥੇ ਚੱਲ ਗਏ ਦੇਖ ਲਓ ਅਤੇ ਉਹਨਾਂ ਦੇ ਨਾਲ ਹੀ ਸੀਗੀਆਂ ਉਹ ਸਾਰੀਆਂ ਗੱਲਾਂ ਤਾਂ ਬਾਕੀ ਹੁਣ ਜਿੱਦਾਂ ਮੈਂ ਪਿਛਲੇ ਹਫ਼ਤੇ ਗੱਲ ਕਰ ਰਹੇ ਸੀਗੇ ਬਾਣ ਦਾ ਮੰਜਾ ਅਤੇ ਉਹ ਹੀ ਜਿੱਦਾਂ ਕਿਸੇ ਨੇ ਦੱਸਿਆ ਕਿ ਹੈਲੋ ਜੀ ਵੈਲਕਮ ਹੈ ਤੁਹਾਡਾ ਤੁਸੀਂ ਕੌਣ ਬੋਲ ਰਹੇ ਔਰ ਕਿੱਥੋਂ ਬੋਲ ਰਹੇ ਭਾਜੀ ਮੈਂ ਜਸਵਿੰਦਰ ਕੌਰ ਬੋਲਦੀ ਗਰੀਟਵਾਦ ਤੋਂ ਹਾਂਜੀ ਸੁਰਿੰਦਰ ਕੌਰ ਜੀ ਵੈਲਕਮ ਹੈ ਤੁਹਾਡਾ ਸੁਣਾਓ ਕੀ ਹਾਲ ਚਾਲ ਠੀਕ ਹੋ ਥੈਂਕ ਯੂ ਜੀ ਹਾਂਜੀ ਠੀਕ ਠਾਕ ਆ ਹਾਂਜੀ ਤੇ ਬਹੁਤ ਵਧੀਆ ਪ੍ਰੋਗਰਾਮ ਹੈ ਤੁਹਾਡਾ ਥੈਂਕ ਯੂ ਜੀ ਸਭ ਤੋਂ ਪਹਿਲਾਂ ਤਾਂ ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਉਹਨਾਂ ਦੀ ਬਰਸੀ ਸੀ ਕੱਲ ਹਾਂਜੀ ਜਿੱਦਾਂ ਹਨਾ ਤੇ ਕਿਉਂਕਿ ਰੱਬ ਅੱਗੇ ਪ੍ਰੇ ਕਰਦੇ ਹਾਂ ਕੋਈ ਹੋਰ ਇੱਦਾਂ ਦਾ ਮਹਾਰਾਜਾ ਆਵੇ ਸਾਡੇ ਪੰਜਾਬ ਨੂੰ ਸੁਧਾਰ ਦੇਵੇ ਹਾਂਜੀ ਬਿਲਕੁਲ ਜੀ ਸਹੀ ਗੱਲ ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੋਏ ਹੋਏ ਆ ਹਾਂਜੀ ਤੇ ਪਰਮਾਤਮਾ ਕਰੇ ਕੋਈ ਇੱਦਾਂ ਦੇ ਪੈਦਾ ਹੋ ਜਾਣ ਜਿਹੜੇ ਉਹਨਾਂ ਅਰਗੇ ਜਿਹੜੇ ਮੁੜ ਕੇ ਫਿਰ ਸੁਧਾਰ ਕਹਿੰਦੇ ਉਹ ਤਾਂ ਅਸੀਂ ਨਿੱਕੇ ਹੁੰਦੇ ਆਪਣੇ ਭਾਜੀ ਹੋਣਾਂ ਦੀਆਂ ਕਵਿਤਾ ਪੜ੍ਹਦੇ ਹੁੰਦੇ ਸੀ ਕਹਿੰਦੇ ਉਹ ਤਾਂ ਰਾਤ ਨੂੰ ਵੀ ਘੁੰਮਦੇ ਘੁੰਮ ਕੇ ਦੇਖਦੇ ਹੁੰਦੇ ਸੀ ਕੋਈ ਦੁਖੀ ਤਾਂ ਨਹੀਂ ਮੇਰੇ ਰਾਜ 'ਚ ਹੈਗਾ ਹਾਂਜੀ ਬਿਲਕੁਲ ਜੀ ਘੁੰਮ ਕੇ ਦੇਖਦੇ ਹੁੰਦੇ ਸੀ ਕਹਿੰਦੇ ਆਮ ਸਧਾਰਨ ਆਦਮੀ ਵਾਂਗ ਨਾ ਇਹ ਆਪਣਾ ਗੱਲ ਕਹਿੰਦੇ ਆ ਕੰਬਲ ਲੈ ਕੇ ਚੱਲ ਜਾਂਦੇ ਸੀਗੇ ਦੇਖਣ ਘੁੰਮਦੇ ਹੁੰਦੇ ਸੀ ਤਾਂ ਉਹ ਇਸ ਇਦਾਂ ਦੀ ਕਵਿਤਾ ਸੀ ਮੈਨੂੰ ਹੁਣ ਯਾਦ ਤਾਂ ਨਹੀਂ ਅਸੀਂ ਤਾਂ ਬਹੁਤ ਛੋਟੇ ਸੀ ਤੇ ਬਈ ਉਹ ਭੰਡਾਰਾ ਖੋਲ ਦਿੱਤਾ ਸੀ ਇੱਕ ਵਾਰੀ ਕਹਿੰਦੇ ਉਹਨਾਂ ਨੇ ਸਾਰੇ ਹੀ ਜਿਹਦਾ ਜੀ ਕਰਦਾ ਉਹ ਜਿੰਨਾ ਅੰਨ ਦਾਣਾ ਚਾਹੀਦਾ ਲੈ ਜਾਓ ਹਨਾ ਇੱਦਾਂ ਦੀ ਕਵਿਤਾ ਸੀ ਹਾਂਜੀ ਬਿਲਕੁਲ ਜੀ ਸਹੀ ਗੱਲ ਇਦਾਂ ਦਾ ਇਨਸਾਫ ਉਹਨਾਂ ਦੇ ਰਾਜ ਵਿੱਚ ਬਹੁਤ ਸੀਗਾ ਜਿੱਦਾਂ ਹਨਾ ਹਾਂਜੀ ਤੇ ਪਰ ਹੋਣਾ ਵੀ ਚਾਹੀਦਾ ਕਿਉਂਕਿ ਜਦ ਪਰਮਾਤਮਾ ਨੇ ਆਪਾਂ ਨੂੰ ਸਾਰਿਆਂ ਨੂੰ ਇੱਕੋ ਜਿਹੇ ਪੈਦਾ ਕੀਤਾ ਇਨਸਾਫ ਹਰ ਇਨਸਾਨ ਨੂੰ ਗਰੀਬ ਨੂੰ ਮਸਕੀਨ ਨੂੰ ਸਾਰਿਆਂ ਨੂੰ ਇੱਕੋ ਜਿਹਾ ਇਨਸਾਫ ਮਿਲਣਾ ਚਾਹੀਦਾ ਬਿਲਕੁਲ ਸਹੀ ਗੱਲ ਤੇ ਬਾਕੀ ਹੋਰ ਜਿਹੜੀਆਂ ਯਾਦਾਂ ਪਿੰਡ ਦੀਆਂ ਪੈਂਦੀਆਂ ਯਾਦਾਂ ਤਾਂ ਇਹ ਸੱਚੀ ਗੱਲ ਆ ਅਸੀਂ ਸ਼ਾਮ ਨੂੰ ਹਨਾ ਅਰਲੀ ਉਦੋਂ ਕੋਠਿਆਂ ਤੇ ਸੌਂਦੇ ਹੋਏ ਅਸੀਂ ਜ਼ਿਆਦਾ ਛੋਟੇ ਸੀ ਹਾਂਜੀ ਹਾਂਜੀ ਜਦੋਂ ਪਹਿਲਾਂ ਪੁਰਾਣੇ ਘਰ ਅਸੀਂ ਰਹਿੰਦੇ ਸੀ ਫਿਰ ਤਾਂ ਡੈਡੀ ਨੇ ਬਾਹਰ ਘਰ ਬਣਾ ਲਏ
ਤੇ ਫਿਰ ਹਨਾ ਤੇ ਅਸੀਂ ਕੋਠਿਆਂ ਤੇ ਸੋਣਾ ਤੇ ਅਸੀਂ ਬਾਤਾਂ ਪਾਉਂਦੇ ਹੁੰਦੇ ਸੀਗੇ ਨਾਲ ਦੇ ਕੋਠੇ ਦੇ ਭਾਬੀ ਹੁਣ ਭਾਬੀ ਅਸੀਂ ਭਾਬੀਆਂ ਸਾਡੇ ਸੀ ਭਾਬੀਆਂ ਉਹਨਾਂ ਦੇ ਸਾਡੀਆਂ ਭੈਣਾਂ ਭਰਾ ਹੁੰਦੇ ਸੀ ਨਾਲ ਦੇ ਅਸੀਂ ਉੱਥੋਂ ਉੱਚੀ ਉੱਚੀ ਬਾਤਾਂ ਬੋਲਦੇ ਹੁੰਦੇ ਸੀਗੇ ਹਨਾ ਹਾਂਜੀ ਤੇ ਜਿਹੜੇ ਉੱਚੀ ਉੱਚੀ ਬਾਤਾਂ ਬੋਲਦੇ ਕਿੰਨੀ ਲੇਟ ਤੱਕ ਅਸੀਂ ਬੋਲਦੇ ਰਹਿੰਦੇ ਪਰ ਥੱਲੇ ਭਾਬੀ ਉਹਨੇ ਕਹਿਣਾ ਵੀ ਸੌਂ ਜਾਓ ਇਹ ਨਿਆਣੇ ਸੌਂਦੇ ਕਾ ਤਿੰਨ ਸਵੇਰ ਨੂੰ ਸਕੂਲ ਜਾਣਾ ਬੜੀ ਪਿਆਰੀ ਲੱਗਦੀ ਆ ਇਹਨਾਂ ਨੇ ਉਸ ਵੇਲੇ ਜਮਲੇ ਜੱਟ ਦੇ ਗਾਣੇ ਸੀ ਇਹ ਬਹੁਤ ਛੋਟੇ ਸੀ ਉਦੋਂ ਜਿੱਦਾਂ ਤੇ ਜੇ ਕਹਿ ਹੋ ਗਏ 6-7 ਸਾਲਾਂ ਦੇ ਤੇ ਉਹਨਾਂ ਨੇ ਕਹਿਣਾ ਸਤਿਗੁਰ ਨਾਨਕ ਤੇਰੀ ਰੀਲਾ ਨਿਆਰੀ ਇੱਕ ਨੇ ਕਹਿਣਾ ਦੂਜੇ ਨੇ ਕਹਿਣਾ ਰੀਝਾਂ ਲਾ ਲਾ ਰੀਝਾਂ ਲਾ ਲਾ ਰਹਿੰਦੀ ਦੁਨੀਆਂ ਸਾਰੀ ਏ ਤੇ ਇਹਨਾਂ ਨੇ ਉਹਦੇ ਗਾਣੇ ਗਾਉਣੇ ਜਿੱਦਾਂ ਤੇ ਜਦ ਤੁਸੀਂ ਇਹ ਪ੍ਰੋਗਰਾਮ ਕਰਦੇ ਆ ਤੇ ਮੈਨੂੰ ਸਾਰੇ ਪਿੰਡ ਦੀਆਂ ਸਾਰੀਆਂ ਯਾਦਾਂ ਆ ਜਾਂਦੀਆਂ ਹਾਂਜੀ ਤੇ ਉਹ ਫਿਰ ਉਹ ਚੀਜ਼ ਉੱਥੇ ਹੁਣ ਜਿੰਨੀ ਵਾਰ ਵੀ ਗਏ ਆ ਜਦੋਂ ਦਿਲ ਹੋਰ ਤਰ੍ਹਾਂ ਹੋਇਆ ਕਰਕੇ ਉਹ ਭੈਣ ਭਰਾ ਵੀ ਕੋਈ ਇੱਥੇ ਕਮੈਂਟਰੀ ਆ ਗਿਆ ਕੋਈ ਆਸਟ੍ਰੇਲੀਆ ਚੱਲ ਗਿਆ ਕੋਈ ਕਿਤੇ ਉਹ ਨੀ ਮਿਲੇ ਹੈਗੇ ਹਨਾ ਜਿੱਦਾਂ ਵਾਤਾਵਰਨ ਵੀ ਹੁਣ ਘਰਾਂ ਦੀ ਜਗ੍ਹਾ ਤੇ ਜਿੱਦਾਂ ਹੁਣ ਤੁਹਾਡੇ ਇੱਥੇ ਮਕਾਨ ਜਿਹਾ ਸਿੰਪਲ ਜਿਹਾ ਦਿਖਾਲਦੇ ਜਦ ਤੁਸੀਂ ਪ੍ਰੋਗਰਾਮ ਕਰਦੇ ਆ ਇਹ ਜਿਹੜੇ ਸਿੰਪਲ ਸੀਗੇ ਇਹਦੇ ਵਿੱਚ ਆਪਣਾ ਚੰਗਾ ਬੁਰਾ ਸਾਹਮਣੇ ਦਿਸਦਾ ਹੁੰਦਾ ਸੀ ਇਹਨਾਂ ਮਕਾਨਾਂ ਚ ਹਨਾ ਤੇ ਜਿਹੜੇ ਹੁਣ ਦੇ ਮਕਾਨ ਆ ਕੋਠੀਆਂ ਪਾ ਕੇ ਤੇ ਜਿੰਦੇ ਲਾ ਕੇ ਤੇ ਅੰਦਰ ਬੈਠੇ ਆ ਕੋਈ ਇੱਕ ਦੂਜੇ ਨੂੰ ਬੋਲਦੇ ਓਦਾਂ ਉੱਧਰ ਓਦਾਂ ਹੀ ਜਿੱਦਾਂ ਆਪਾਂ ਜਿਹੜੇ ਪੁਰਾਣੇ ਮਕਾਨ ਸੀ ਇੱਥੇ ਇੱਥੋਂ ਖੜੇ ਹੋ ਕੇ ਕਹਿਣਾ ਭਾਬੀ ਆਹ ਕਰਨਾ ਹੈ ਭਾਬੀ ਆਹ ਬਣਾਇਆ ਕੀ ਕਰਦੇ ਤੁਸੀਂ ਸਾਹਮਣੇ ਦੱਸਦੇ ਹੁੰਦੇ ਸੀਗੇ ਹਨਾ ਜਿੱਦਾਂ ਖੇਲਦੇ ਹੋਣਾ ਜਾਂ ਨਹੀਂ ਹੱਟਣਾ ਉਹਨੂੰ ਕਹਿਣਾ ਅੰਦਰ ਜਾ ਕੇ ਪੜੋ ਖੇਲੀ ਜਾਣੀ ਸਵੇਰ ਦੇ ਤੇ ਜਿੱਦਾਂ ਕੋਈ ਫਰਕ ਨੀ ਸੀ ਹੁੰਦਾ ਹੈਗਾ ਅਸੀਂ ਮੇਰੀ ਮੰਮੀ ਹੁਣਾਂ ਦੇ ਉਹ ਭਾਬੀਆਂ ਸੀਗੀਆਂ ਤਿੰਨ ਤੇ ਮੇਰੀ ਮੰਮੀ ਆਪ ਇਕੱਲੀ ਹੋਈ ਸੀ ਗੱਭੇ ਆਪਣੀ ਕੰਧ ਦੇ ਵਿੱਚੋਂ ਨਾ ਡੋਰ ਕੱਢੀ ਹੋਈ ਸੀ ਅਸੀਂ ਇਕੱਠੇ ਪਲੇ ਹੋਏ ਆ ਜਾਣੀ ਦੇ ਜਦ ਤੁਸੀਂ ਪ੍ਰੋਗਰਾਮ ਕਰਦੇ ਆ ਉਹਨਾਂ ਸਾਰੀਆਂ ਆਪਣੀਆਂ ਭੈਣਾਂ ਦੇ ਭਰਾਵਾਂ ਦੀ ਯਾਦ ਆ ਜਾਂਦੀ ਹੈ ਹਨਾ ਥੈਂਕ ਯੂ ਭਾਜੀ ਬਹੁਤ ਵਧੀਆ ਪ੍ਰੋਗਰਾਮ ਆ ਤੁਹਾਡਾ ਨਾਈਸ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਹਾਂਜੀ ਇਹ ਸੀ ਭੈਣ ਜੀ ਇਹਨਾਂ ਨੂੰ ਵੀ ਆਪਣੀਆਂ ਪੁਰਾਣੀਆਂ ਯਾਦਾਂ ਇੱਕ ਦੋ ਸੁਣਾ ਦਿੱਤੀਆਂ ਸਾਨੂੰ ਔਰ ਇਹਨਾਂ ਨੂੰ ਵੀ ਸਾਡਾ ਪ੍ਰੋਗਰਾਮ ਸੁਣ ਕੇ ਹੀ ਪੁਰਾਣੀਆਂ ਯਾਦਾਂ ਚੇਤੇ ਆ ਜਾਂਦੀਆਂ ਹਨ ਤਾਂ ਚਲੋ ਜਿਸ ਤਰ੍ਹਾਂ ਵੀ ਹੈਗਾ ਅਤੇ ਕਾਫੀ ਮੇਰੇ ਵੀਰ ਭੈਣ ਭਰਾ ਇਹ ਪ੍ਰੋਗਰਾਮ ਇੰਜੋਏ ਕਰਦੇ ਆ ਤਾਂ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਸੰਦੀਪ ਬੰਗੜ ਜੀ ਹੁਣਾਂ ਦੇ ਮਾਤਾ ਪਿਤਾ ਗਿਆਨ ਚੰਦ ਬੰਗੜ ਜੀ ਛਿੰਦੋ ਕੌਰ ਬੰਗੜ ਜੀ ਐਸਪਲੀ ਰੋਡ ਬੈਡਫੋਰਡ ਦੇ ਵਿੱਚ ਸਾਡਾ ਪ੍ਰੋਗਰਾਮ ਸੁਣ ਰਹੇ ਹਨ ਉਹਨਾਂ ਨੂੰ ਵੀ ਜੈ ਗੁਰੂ ਦੇਵ ਔਰ ਸਤਿ ਸ਼੍ਰੀ ਅਕਾਲ ਅਤੇ ਜਿੱਦਾਂ ਵੀ ਵੈਰੀ ਗੁੱਡ ਆਫਟਰਨੂਨ ਅਤੇ ਇਹ ਹੋ ਪਿਆ ਕਿ ਪੰਜਾਬੀ ਇਹ ਤੁਸੀਂ ਪ੍ਰੋਗਰਾਮ ਅੱਜ ਵੀ ਇੰਜੋਏ ਕਰ ਰਹੇ ਹੋ ਅਗਰ ਗਿਆਨ ਹੈਲੋ ਜੀ ਹਾਂਜੀ ਪਮਰਾ ਸਾਹਿਬ ਤੁਹਾਨੂੰ ਤੁਹਾਡੇ ਸਟਾਫ ਨੂੰ ਤੁਹਾਡੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੋਗਲ ਵੱਲੋਂ ਅਦਾਬ ਨਮਸਕਾਰ ਸਤਿ ਸ਼੍ਰੀ ਅਕਾਲ ਜੈ ਗੁਰਦੇਵ ਜਾਂਬੋ ਹਾਂਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰਦੇਵ ਭੋਗਲ ਜੀ ਸੁਣਾਓ ਕੀ ਹਾਲ ਚਾਲ ਠੀਕ ਹੋ ਚੜ੍ਹਦੀ ਕਲਾ ਦੁਆਵਾਂ ਨੇ ਤੁਹਾਡੀਆਂ ਪਮਰਾ ਸਾਹਿਬ ਕੀ ਹਾਂ ਤੁਸੀਂ ਕਿਵੇਂ ਠੀਕ ਠਾਕ ਹੋ ਹਾਂ ਬਿਲਕੁਲ ਜੀ ਚੜ੍ਹਦੀ ਕਲਾ ਮਹਾਰਾਜ ਤੇ ਹਾਂਜੀ ਸੁਣਾਓ ਮਹਾਰਾਜ ਕੀ ਲੈ ਕੇ ਆਏ ਤਾਂ ਸਾਡੇ ਲਈ ਹਾਂ ਤੇ ਮੈਂ ਪਮਰਾ ਸਾਹਿਬ ਗੱਲ ਯਾਦ ਆਈ ਬੈਠੇ ਬੈਠੇ ਨੂੰ ਹਾਂਜੀ ਇੱਕ ਦਿਨ ਤੇ ਅਸੀਂ ਅਸੀਂ ਪੁਰਾਣੀਆਂ ਯਾਦਾਂ ਜਾਂ ਸੁਨਹਿਰੀ ਯਾਦਾਂ ਉਹ ਸਭ ਕੁਛ ਯਾਦ ਕੀਤਾ ਸਭ ਕੁਛ ਯਾਦ ਰੱਖਿਆ ਹੋਇਆ ਹਾਂਜੀ ਔਰ ਉਸ ਤੁਹਾਡੇ ਪ੍ਰੋਗਰਾਮ ਦੇ ਵਿੱਚ ਕਿਉਂਕਿ ਤੁਹਾਡੇ ਪ੍ਰੋਗਰਾਮ ਦਾ ਨਾਮ ਵੀ ਇਹ ਸੁਨਹਿਰੀ ਯਾਦਾਂ ਉਹ ਸਾਰੀਆਂ ਯਾਦਾਂ ਜਦੋਂ ਦੀ ਹੋਸ਼ ਸੰਭਾਲੀਏ ਹੁਣ ਤੀਕਰ ਸਾਰੀਆਂ ਯਾਦਾਂ ਅਸੀਂ ਦੱਸ ਰਹੇ ਹਾਂ ਤੁਹਾਨੂੰ ਪਰ ਇੱਕ ਯਾਦ ਜਿਹੜੀ ਹੈ ਨਾ ਜਿਹੜੀ ਮੈਨੂੰ ਪਤਾ ਲੱਗਾ ਗੁਰੂ ਸਾਹਿਬ ਤੋਂ ਜਿਹੜੇ ਕਹਿੰਦੇ ਨੇ ਵੀ ਜਿਹੜੀ ਬੰਦੇ ਨੇ ਯਾਦ ਸੁਨਹਿਰੀ ਯਾਦ ਨੂੰ ਯਾਦ ਰੱਖਣਾ ਸੀ ਉਹ ਯਾਦ ਨਹੀਂ ਰੱਖਦਾ ਇਹ ਹਾਂ ਬਿਲਕੁਲ ਸਹੀ ਗੱਲ ਹੈ ਮੈਨੂੰ ਪਤਾ ਤੁਸੀਂ ਕਿੱਧਰ ਜਾ ਰਹੇ ਪਰ ਤੁਸੀਂ ਸੁਣਾਓ ਜੀ ਹਾਂ ਦੱਸੋ ਹਾਂ ਬਿਲਕੁਲ ਕਿ ਯਾਦਾਂ ਅਸੀਂ ਹੋਰ ਸਾਰੀਆਂ ਭਾਵ ਕੇ ਦੁਨਿਆਵੀ ਯਾਦਾਂ ਜਿੰਨੀਆਂ ਸਾਰੀਆਂ ਯਾਦਾਂ ਆਪਾਂ ਰੋਜ਼ ਯਾਦ ਕਰਦੇ ਹਾਂ ਹਾਂਜੀ ਹਾਂਜੀ ਪਰ ਮਹਾਰਾਜ ਕਹਿੰਦੇ ਨੇ ਵੀ ਜਿਸ ਯਾਦ ਨੂੰ ਬੰਦੇ ਨੇ ਯਾਦ ਰੱਖਣਾ ਸੀ ਉਸ ਯਾਦ ਨੂੰ ਭੁੱਲ ਗਿਆ ਸਹੀ ਗੱਲ ਉਸ ਯਾਦ ਨੂੰ ਭੁੱਲ ਜਾਣ ਕਰਕੇ ਹਾਂਜੀ ਭੁੱਲ ਜਾਣ ਕਰਕੇ ਬੰਦੇ ਨੂੰ ਬੰਦਾ ਬੇਸ਼ੁਕਰਾ ਕਹਿੰਦਾ ਅੱਜ ਕਿਉਂਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਅੱਜ ਸਾਰੀ ਦੁਨੀਆ ਵਿੱਚ ਜੋ ਕੁਛ ਹੋ ਰਿਹਾ ਖਾਸ ਕਰਕੇ ਇੰਡੀਆ ਵਿੱਚ ਉਸਦਾ ਨਤੀਜਾ ਉਹਦਾ ਹੀ ਨਤੀਜਾ ਆ ਕਿਉਂਕਿ ਜਿਹਨੂੰ ਯਾਦ ਰੱਖਣਾ ਸੀ ਜੋ ਕੁਝ ਯਾਦ ਰੱਖਣਾ ਸੀ ਉਸ ਨੂੰ ਯਾਦ ਨਹੀਂ ਰੱਖਿਆ ਉਹ ਨਹੀਂ ਯਾਦ ਰੱਖਿਆ ਬਿਲਕੁਲ ਸਹੀ ਗੱਲ ਅਤੇ ਲਓ ਫਿਰ ਮੈਂ ਕੁਝ ਲਾਈਨਾਂ ਦੇ ਵਿੱਚ ਸੁਨੇਹਾ ਦੇ ਦੇਣਾ
लिखा भाई जग जीवन आप है सबना जीवन देन वाला, जग जीवन तो भाव है भमरा साहब परमात्मा, परमात्मा जी हाँ जी, जग जीवन आप है सबना जीवन देन वाला, जदों चाहे जीवन जोत बुझा छड़े ओदियां शक्तियां दी किसे ना थां पाई, इस तथ नूं बंदा भुला छड़े, आज कल नूं भुला, आ जिहड़ी सुनहरी याद सी इहनूं भुला दिंदा बंदा, इहनूं भुला बैठे ठीक है हाँ जी, तां दुनिया दे विच सारा कुछ हो रहा है। हाँ जी हाँ जी, जग जीवन आप है सबना जीवन देन वाला, जदों चाहे जीवन जोत बुझा छड़े कोई ओदियां शक्तियां दी किसे ना था पाई, इस तथ नूं बंदा भुला छड़े, भई इक दम दा ही जेड़ा आदमी है, इक दम दा ही जेड़ा आदमी है, ओ आद अंत नूं भला सियाणेगा की, ओए हर शह दा अंत नूं अंत होना, अंत वाला बेअंत नूं जाणेगा की। वाह क्या बात है, सही है, बहुत शुक्रिया भाई। जानी जान तो बेहतर कौन जाने, हाँ जी, जानी जान तो बेहतर कौन जाने, खुशियां मानने दा सानू मौका प्रदान कीता, ओए जीवन जीवन दिया मूल ते खास लोड़ा कौन पानी ते धरती दा दान कीता, दान कीता, पर असीं उहनां पिछे लड़ी जांदे आ, हाँ जी सही, बॉम्बिंग होण लग पैंदी आ, औजां चाढ़ दिंदे आ, बड़ा कुछ करदे आ, जिहड़ी जिस गल नूं याद रखणा सी ओह याद नहीं रखिया, ओह नहीं याद रहिंदी, ठीक है, जानी जान तो बेहतर कौन जाने, खुशियां मानन दा सानू मौका प्रदान कीता, ओए जीवन जीवन दिया मूल ते खास लोड़ा पौन पानी ते धरती दा दान कीता, भई असी सिरे दे बेशुकरे ते खुद गर्ज निकले, खुद गर्ज निकले, हां जी, असी सिरे दे बेशुकरे ते खुद गर्ज निकले, बख्शियां रहमतां दा रज अपमान कीता, ओदी किरत नूं सांभण दी गल छड्डो, पैर पैर ते सगो नुकसान कीता, बिल्कुल सही गल, हां जी एक गल याद रखनी सी, पर वो नहीं रखी, चार लाने आखिरी बंद बोल के भमरा साहब तुहाडी इन्नी हाजरी प्रवान कर लियो, थैंक यू जी, भई मेहरबान मालिक सदा मेहर करदा है, जी जी, ये याद रखने वाली ये सुनहरी याद वा, हाँ जी हाँ जी, मेहरबान मालिक सदा मेहर करदा है, ओही सब नु बख्शे पर्दा पना लोको, जेड़ा कुखा विच भी आप करे राखी ओनु कहरवान कहना गुनाह लोको, गुनाह लोको, हाँ जी, भई लेखा जोखा करना है कर्म उसदा, लेखा जोखा करना है कर्म उसदा, ओदी किरत नाल भोगल हेज करिए, ओदे नाल टकराया अपने हुण टुकड़े, हर हाल टकराणो गुरेज करिए, ओए ओदे नाल टकराया अपने हुण टुकड़े, हर हाल टकराणो गुरेज करिए, यारो हर हाल टकराणो गुरेज करिए, अपने भमरा साहब इस गल नूं याद रखिए, ये सुनहरी याद वा कि जदों रब नाल टकरावांगे तां साडे टुकड़े टुकड़े होणगे, ते अज हो रहे ने, पर तक नूं प्रमाण दी लोड़ नहीं, सारी दुनिया दे विच करोना इसे करके फैलिया कि सारी दुनिया ने उस नूं भुला दिता होया, भुला दिता, बिल्कुल जी सही गल, हां जी, असली असली सुनहरी याद ये सी, जी जी सही गल, ते मेरी अपनी कवियां दी तुहानूं पता कवियां दी कल्पना हुंदी, विचार हुंदे अपने, हां जी हां जी, अपने हिसाब नाल पेश करने हुंदे, भुल्लां चुक्कां दी खिमा भमरा साहब, नहीं बिल्कुल जी, बड़ा अच्छा तुसीं तुहाडा जदों जिन्ना चिर तुसीं आउंदे नहीं साडा प्रोग्राम तां अधूरा रहिंदा भोगल जी, हाँ जी बड़ा अच्छा लगदा, और तुसीं कुछ ना कुछ सानू अच्छी चीज़ दस जाने हो, सुनहरी याद दस जाने हो, कोई बाणी बारे दस जाते हो, तो बड़ा अच्छा लगता, थैंक यू वेरी मच, दरअसल भमरा साहब तुहाडी गल सच्ची है, मैं बहुत धन्यवाद करदा, असली सुनहरी याद जिहड़ी है ना बंदा भुला बैठा ਤਾਂ ਬੰਦੇ ਨੂੰ ਬੰਦਾ ਬੇਸ਼ੁਕਰਾ ਕਹਿੰਦਾ, ਤਾਂ ਅਸੀਂ ਬੇਸ਼ੁਕਰੇ ਬਣੇ ਹੋਏ ਆ, ਤੇ ਤਾਂ ਸਾਡਾ ਆ ਹਾਲ ਹੋਇਆ ਪਿਆ, ਨਹੀਂ ਤੇ ਪਰਮਾਤਮਾ ਮਾਂ ਤੇ ਬੱਚੇ ਨੂੰ ਹਮੇਸ਼ਾ ਪਿਆਰ ਕਰਦੀ ਆ, ਰੱਬ ਤੇ ਆਪਣੇ ਆਪਣੇ ਆਪਣੀ ਰਈਅਤ ਨੂੰ ਹਮੇਸ਼ਾ ਪਿਆਰ ਕਰਦਾ, ਪਰ ਜੇ ਰਈਅਤ ਮਾੜੀ ਹੋਵੇ, ਰਈਅਤ ਕੁਰਾਹੇ ਪੈ ਜਾਏ, ਤੇ ਫਿਰ ਤੇ ਫਿਰ ਮਾਂ ਬਾਪ ਵੀ ਜੇ ਬੱਚੇ ਦੇ ਚਪੇੜ ਮਾਰੇ ਦਿੰਦੇ ਆ ਨਾ, ਜੀ ਜੀ ਬਿਲਕੁਲ, ਹੈ ਕਿ ਨਾ ਜੀ, ਇਹ ਯਾਦ ਰੱਖਣੀ ਚਾਹੀਦੀ ਸੀ, ਜੀ ਜੀ ਬਹੁਤ ਧੰਨਵਾਦ ਤੁਹਾਡਾ ਭਮਰਾ ਸਾਹਿਬ, ਥੈਂਕ ਯੂ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ, हाँ जी, एहसान गुरदेव भोगल जी जिन्हां ने कि एक चार कुछ लाइना बड़िया अच्छिया सुनाइया, जिस सुनहरी जिस याद नूं आपां याद रखना चाहिए था, उस याद तो असीं भुला ही बैठे हाँ, तां चलो अगे चलदे हाँ, होर भी अगर कोई आके अपनी सुनहरी याद अपनी कोई पुरानी गलबात जां होर किसे टॉपिक ते भी जां अपने शेरे पंजाब महाराजा रणजीत सिंह होणा बारे कुछ कहना चाहे, हैलो जी वैलकम है तुहाडा, तुसीं कौन बोल रहे हो और कित्थों बोल रहे हो, हैलो भंगा साहब जी, सत
गुड आफ्टरनून, रविंदर बैंस बोल रहा हूं। गुड आफ्टरनून जी रविंदर बैंस जी, सुनाओ की हाल चाल, ठीक हो? परमात्मा दी दया, सुन रहे तो हाँ जी, यादां च कई कुछ आ जांदा, धार्मिक भी ख्याल आ जांदे, हाँ जी हाँ जी, सोशल भी गल्लां सब कुछ आ जांदे ते विच जी जी, पर थोड़ा ज्यादा अपना बेस गल्लां हुंदियां, ज्यादा अपना जिहड़ा मेन परपस हो मेरा ख्याल कुछ पंजाब नाल जोड़ना हुंदा, जिहड़ा अपना पुरानियां यादां, जिद्दां तुसीं मेरा ख्याल लास्ट टाइम पुछिया सीगा भाई कणक दीआं वाढीआं करदे हुंदे सी आपां, हां हाँ जी हाँ जी, ते ओह मतलब ਉਹ ਭਰੀਆਂ ਬੰਨਦੇ ਹੁੰਦੇ ਸੀ, ਉਹ ਕਾਹਦੇ ਨਾਲ ਬੰਨਦੇ ਹੁੰਦੇ ਸੀ, ਰੱਖਿਆ ਜਾਂ ਕੀ ਤੁਹਾਨੂੰ ਯਾਦ ਆਉਣਾ, ਤੁਸੀਂ ਪੁੱਛਿਆ ਸੀ ਉਹਦਾ ਮੈਂ ਆਨਸਰ ਲੈ ਕੇ ਆਇਆ, ਹਾਂ ਠੀਕ ਆ ਜੀ, ਥੈਂਕ ਯੂ, ਦੱਸੋ ਜੀ ਸਾਰਿਆਂ ਨੂੰ, ਹਾਂਜੀ ਹੈਲੋ ਹੈਲੋ ਹੈਲੋ, ਹਾਂਜੀ ਸੁਣ ਰਹੇ ਸਾਰੇ, ਦੱਸੋ ਜੀ, ਹਾਂਜੀ ਹਾਂਜੀ, ਮੈਂ ਦੱਸਣ ਲੱਗਾ ਸੀਗਾ ਫਿਰ ਉਹ ਆਪਣੇ ਕਣਕ ਉਹਨਾਂ ਜ਼ਮਾਨੇ ਤੁਹਾਨੂੰ ਪਤਾ ਜਾਤੀ ਦੇ ਨਾਲ ਵਾਢੀ ਕਰਦੇ ਹੁੰਦੇ ਸੀ, ਕਣਕਾਂ ਉੱਚੀਆਂ ਬਹੁਤ ਹੁੰਦੀਆਂ ਸੀਗੀਆਂ ਜੀ ਜੀ, ਤੇ ਉਹ ਫਿਰ ਸਿੱਟੇ ਤੋਂ ਲਾ ਕੇ ਹੇਠਲੀ ਉਹ ਨਾੜੀ ਭੱਜ ਜਾਂਦੇ, ਉਹਨੂੰ ਨਾੜੀ ਕਹਿੰਦੇ ਹੁੰਦੇ ਸੀ, ਹਾਂਜੀ, ਤੇ ਨਾੜ ਜਾਂ ਕਹਿ ਲਓ ਉਹਨੂੰ ਫਿਰ ਪਾਣੀ ਦੇ ਵਿੱਚ ਚੜੇ ਦੇ ਵਿੱਚ ਜਾਂ ਖੂਹ ਦੇ ਜਾਂ ਹੋਰ ਕੇ ਪਾਣੀ ਦੇ ਵਿੱਚ ਉਹਨੂੰ ਕੁਛ ਦਿਨ ਭੇ ਕੇ ਦੱਬ ਦਿੰਦੇ ਸੀਗੇ ਜੀ ਜੀ, ਉਹਨੂੰ ਸੌਫਟ ਕਰ ਲੈਂਦੇ ਸੀ, ਹਾਂਜੀ, ਉਹਨੂੰ ਕੱਟ ਕੇ ਫਿਰ ਥੋੜ੍ਹਾ ਕੁੱਟ ਕੁੱਟ ਕੇ ਉਹਨੂੰ ਸੌਫਟ ਉਹਨੂੰ ਫਿਰ ਉਹਨੂੰ ਬੇੜ ਕਹਿੰਦੇ, ਬੇੜ ਪੱਟਦੇ ਹੁੰਦੇ, ਹਾਂਜੀ ਹਾਂਜੀ ਹਾਂਜੀ, ਉਹ ਮੋਹਰੇ ਇੱਕ ਡੰਡਾ ਛੋਟਾ ਲੈ ਕੇ ਉਹਦੇ ਮੈਂ ਦੋਹਰਾ ਕਰਕੇ ਪਹਿਲੀ ਨਾੜੀ ਨੂੰ, ਬਾਅਦ 'ਚ ਫਿਰ ਬੱਚੇ ਜਾਂ ਛੋਟੇ ਨਿਆਣਿਆਂ ਨੂੰ ਕਹਿਣਾ ਪਿਛਲ ਖੁਰੀ ਤੁਰੋ ਤਾਂ ਇਹਨੂੰ ਘੁਮਾਈ ਜਾਓ, ਘੁਮਾਈ ਜਾਓ, ਵੱਟੀ ਜਾਓ ਇਹਨੂੰ, ਹਾਂਜੀ, ਉਹਦੀ ਪਿੱਛੇ ਉਹ ਲੰਮਾ ਬੇੜ ਬਣੀ ਜਾਣਾ ਬੜੀ ਜਾ, ਉਹ ਫਿਰ ਤਾਂ ਵੱਟ ਕੇ ਰੱਖ ਲੈਂਦੇ, ਫਿਰ ਜਿੱਦਾਂ ਜਿੱਦਾਂ ਭਰੀ ਬਣ ਜਾਣੀ ਉਹਨਾਂ ਬੰਨ ਕੇ ਰੱਖ ਲੈਂਦੇ, ਬਿਲਕੁਲ ਜੀ ਹਾਂਜੀ ਸਹੀ ਗੱਲ, ਹਾਂਜੀ, ਬਾਕੀ ਪਹਿਲਾਂ ਫਾਇਆ ਵਗੈਰਾ ਦੀ ਗੱਲ ਮੇਰਾ ਖਿਆਲ ਪਹਿਲਾਂ ਵੀ ਕੀਤੀ, ਜਿੱਦਾਂ ਬਾਲਦਾ ਦੇ ਨਾਲ ਉਹਨੂੰ ਫੜਾ ਕਪਾਹ ਛੇਟੀ ਦੀਆਂ ਫੜੇ ਦਰਖਤਾਂ ਦੀਆਂ ਟਾਹਣੀਆਂ ਦਾ ਫੜਾ ਬਣਾ ਦਿੰਦੇ ਸੀ, ਆਪਣੇ ਸਲਵਾੜ ਜਿਹੜਾ ਉਹ ਭਰ ਕੇ ਕਾਫੀ ਉਹ ਜਾਣੀ ਕਿ ਉਹਦੇ ਉੱਤੇ ਫਿਰ ਬਾਲਦਾ ਨੇ ਖਿੱਚਣਾ ਤੇ ਉਹ ਫਿਰ ਕਣਕ ਗਾਉਣੀ ਉਹਦੇ ਨਾਲ, ਹੌਲੀ ਹੌਲੀ ਕਾਗਜ਼ ਫਿਰ ਦਰੜ ਹੋ ਜਾਣੀ ਬਾਅਦ ਦੇ ਵਿੱਚ, ਉਹ ਬਹੁਤ ਹਾਰਡ ਜੋਬ ਹੁੰਦੀ ਸੀ, ਬਹੁਤ ਜੀ ਬਹੁਤ, ਸਭ ਕੁਛ ਹੋ ਜਾਂਦਾ, ਮੈਂ ਇੰਨਾ ਕੁ ਦੱਸਣਾ ਚਾਹੁੰਦਾ ਸੀ ਆਪਣਾ ਇਸ ਬਾਰੇ, ਜਿਹੜੀ ਆਪਣੀ ਪੁਰਾਣੇ ਜ਼ਮਾਨੇ 'ਚ ਕਣਕ ਦੀ ਕਿੱਦਾਂ ਵਾਢੀ ਹੋ ਕੇ ਤੇ ਕਿੱਦਾਂ ਦਾਣਾ ਕੱਢਦੇ ਹੁੰਦੇ ਸੀ, ਤੇ ਬਾਅਦ ਈਵਨ ਤੇ ਉਹ ਸਾਰਾ ਉੜਾ ਉਹਨਾਂ ਨੂੰ ਉੜਾਵੇ ਕਹਿੰਦੇ ਹੁੰਦੇ ਸੀ, ਹਾਂਜੀ ਉਹ ਫਿਰ ਸੱਜਾ ਦੇ ਨਾਲ ਲੈ ਕੇ ਉਹ ਫਿਰ ਵੇਟ ਕਰਦੇ ਰਹਿੰਦੇ ਹੁੰਦੇ ਹਵਾ ਕਿੱਧਰੋਂ ਚੱਲੇ, ਡਾਇਰੈਕਸ਼ਨ ਹਵਾ, ਬਿਲਕੁਲ ਜੀ ਏਅਰਪੋਰਟ ਦੇ ਉੱਤੇ ਡਾਇਰੈਕਸ਼ਨ ਵਾਲਾ ਲੱਗਾ ਹੁੰਦਾ ਤੇ ਜਾਏ ਫਲਾਈਟ ਲਈ, ਤੇ ਉਹ ਫਿਰ ਉੱਧਰ ਨੂੰ ਫਿਰ ਉਹਨੂੰ ਮੂਵ ਕਰਕੇ ਫਿਰ ਉਹਨੇ ਛੱਜ ਦੇ ਉੱਤੇ ਸਿਰ ਤੇ ਚੱਕ ਕੇ ਫਿਰ ਉਹਨੂੰ ਛੱਟਣਾ ਤੇ ਤੂੜੀ ਮੋਹਰੇ ਮੋਹਰੇ ਗਿਰੀ ਜਾਣੀ, ਪਾੜੇ ਦਾਣੇ ਹੇਠਾਂ ਉਹਨਾਂ ਦੇ ਪੈਰਾਂ ਕੋਲ ਗਿਰੀ ਜਾਣੇ, ਦਾਣੇ ਪੈਰਾਂ 'ਚ ਲੱਗੇ, ਹਾਂਜੀ ਹਾਂਜੀ, ਉਹਦੇ ਵਿੱਚ ਫਿਰ ਕੁਝ ਸਿੱਟੇ ਰਹਿ ਜਾਂਦੇ, ਐਂਡ ਤੇ ਭੰਵਰਾ ਸਾਹਿਬ ਜੀ ਉਹਨਾਂ ਨੂੰ ਫਿਰ ਉਹ ਸਾਰੇ ਇਕੱਠੇ ਕਰਕੇ ਫਿਰ ਜਿਹੜੇ ਬਲਦ ਹੁੰਦੇ ਸੀ ਨਾ ਆਪਣੇ ਉਹਨਾਂ ਦੇ ਉੱਤੇ ਉਹਨਾਂ ਨੂੰ ਫੇਰਦੇ ਹੁੰਦੇ ਸੀ, ਉਹਨਾਂ ਦੇ ਨਾਲ ਗਾਉਂਦੇ ਹੁੰਦੇ ਸੀ, ਹਾਂਜੀ ਹਾਂਜੀ, ਦੇਖ ਲਓ ਕਿੰਨਾ ਮਤਲਬ ਉਹ, ਪਰ ਫਿਰ ਵੀ ਉਹ ਲੋਕ ਖੁਸ਼ ਸੀ ਭੰਵਰਾ ਸਾਹਿਬ, ਉਦੋਂ ਖੁਸ਼ ਸੀਗੇ, ਮਾਹੌਲ ਖੁਸ਼ੀ ਦਾ ਹੁੰਦਾ ਸੀ, ਹਾਂਜੀ ਹਾਂ, ਜੋ ਠੰਡੇ ਪਾਣੀ ਦਾ ਸ਼ਰਬਤ ਬਣਾ ਕੇ ਸ਼ੱਕਰ ਘੋਲ ਕੇ ਪੀਣਾ ਗਰਮੀ ਦੇ ਵਿੱਚ, ਤੇ ਉਹ ਆਪਣੇ ਨਜ਼ਾਰੇ ਹੁੰਦੇ ਸੀ ਟਾਹਲੀ ਦੇ ਛਾਵੇਂ ਬਹਿ ਕੇ, ਤੇ ਗੱਲਾਂ ਬਾਤਾਂ ਫਿਰ ਗੱਲਾਂ ਕਰਦੇ ਹੁੰਦੇ ਸੀ, ਆਪੋ ਆਪਣੀਆਂ ਪੁਰਾਣੀਆਂ ਹੱਡ ਬੀਤੀਆਂ ਦੱਸਣੀਆਂ, ਹਾਂਜੀ ਹਾਂਜੀ, ਤੇ ਅੱਜ ਮੇਰਾ ਖਿਆਲ ਇੰਨਾ ਕਿ ਆਪਾਂ ਸਮੇਂ 'ਚ ਕਰ ਸਕਦੇ, ਉਹ ਸਮੇਂ 'ਚ ਪਾਬੰਦੀ ਕਰਕੇ ਨੈਕਸਟ ਟਾਈਮ ਫਿਰ ਹੋਰ ਕੋਈ ਨਾ ਕੋਈ ਇੱਦਾਂ ਦਾ। ਓਕੇ ਜੀ, ਥੈਂਕ ਯੂ ਵੈਰੀ ਮਚ, ਤੁਹਾਡਾ ਬਹੁਤ ਬਹੁਤ ਰਵਿੰਦਰ ਬੈਂਸ ਜੀ, ਆਹ ਬੜਾ ਅੱਛਾ ਲੱਗਾ, ਅਤੇ ਇਹ ਸਨ ਸਾਡੇ ਵੀਰ ਰਵਿੰਦਰ ਬੈਂਸ ਜੀ, ਇਹਨਾਂ ਨੇ ਦੱਸਿਆ ਕਿ ਕਿਉਂਕਿ ਇੱਕ ਸਵਾਲ ਮੈਂ ਕੀਤਾ ਸੀਗਾ ਪਿਛਲੇ ਹਫ਼ਤੇ ਕਿ ਜੋ ਭਰੀਆਂ ਕਿਸ ਚੀਜ਼ ਨਾਲ ਬੰਨਦੇ ਹੁੰਦੇ ਸੀ, ਇਹਨਾਂ ਨੇ ਦੱਸਿਆ ਕਿ ਉਹ ਉਸ ਚੀਜ਼ ਨੂੰ ਜੋ ਰੱਸਾ ਹੁੰਦਾ ਸੀ ਜਾਂ ਬੇੜਾ ਕਹਿੰਦੇ ਸੀ ਉਹਨੂੰ, ਉਹ ਵੱਟ ਕੇ ਅਤੇ ਰੱਖਿਆ ਹੁੰਦਾ ਸੀਗਾ, ਅਤੇ ਜਦੋਂ ਭਰੀਆਂ ਜਦੋਂ ਕਣਕ ਵੱਢ ਲਈ ਹੁੰਦੀ ਸੀ ਦਾਤੀਆਂ ਦੇ ਨਾਲ, ਤਾਂ ਉਹ ਰੁਕ ਚੱਕ ਚੱਕ ਕੇ ਅਤੇ ਭਰੀਆਂ ਬੰਨ ਕੇ ਉਸ ਬੇੜੇ ਦੇ ਨਾਲ ਜਿੰਨਾ ਕੁ ਚਾਹੀਦਾ ਹੁੰਦਾ ਸੀ ਉਨਾ ਕੱਟ ਕੇ ਅਤੇ ਉਹਨੂੰ ਉਹ ਯੂਜ਼ ਕਰ ਲਿਆ ਜਾਂਦਾ ਸੀਗਾ, ਅਤੇ ਉਹ ਔਰ ਇਹਨਾਂ ਨੇ ਫਲਿਆਂ ਦੀ ਗੱਲ ਕੀਤੀ, ਤਾਂ ਇਹ ਵੀ ਇੱਕ ਹੋਰ ਅਨੋਖੀ ਯਾਦ ਹੈ ਕਿ ਅੱਜ ਕੱਲ੍ਹ ਤਾਂ ਲੋਕਾਂ ਨੂੰ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਫਲੇ ਕੀ ਚੀਜ਼ ਹੁੰਦੇ ਔਰ ਕਿੱਦਾਂ ਕਿੱਦਾਂ ਯੂਜ਼ ਕਰਦੇ ਹੁੰਦੇ ਸੀ, ਕੀ ਕਰਦੇ ਹੁੰਦੇ ਸੀਗੇ, ਔਰ ਜਿਹਨਾਂ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਸ ਚੀਜ਼ ਦਾ ਚੇਤਾ ਹੈ
उन्होंने चंगी तरह चेता है भी आ गया होना कि जिस तरह के रविंदर बैंस जी उन्होंने दस्या फले वगदे होने सारी दिहाड़ी वह कोल कोल चलते रहना तो पशुओं के जोड़े पैरों के नाल वो जो कणक का जो नाड़ी होंगी सी कट कट के तूड़ी बन जाती सी उहदी ते और सिट्टियां दे विच्चों जो दाने वो निकल जाते सी और उन्होंने फिर इकट्ठा करके एक पासे जदों कि थोड़ी जी हवा वगदी होंगी सी तो एक पासे रख के तो उन्हों छज के नाल थले करना तो जो कणक होंगी सी पैरों के लागे होंगी सी और तूड़ी एक पासे चली जाती सी तो वह भी किसी वेले फिर दोहरी फेर भी करनी पैंदी सी अगर ज़्यादा तूड़ी शायद किसी वेले रह जाती सी तो उस इदा भी होंदा सी कणक भी होंदी सी ते विच कई बारी कणक दे विच छोले भी बीजे होंदे सीगे ते वह भी होंदे सीगे ते वह जुदे जुदे करने पैंदे सीगे ते इन्होंने तो अज बड़ा पिछे लै गए सानू और इस बारे दस्या तो मेरे कई वीर भैन भरावां नू इस बारे भी चेता आ गया होना उन्होंने भी अपने पुराने दिन चेते आ गए होने पर एक गल इन्होंने जो कही है बिल्कुल सही है कि उन्होंने दिनों में भावें योजा काम ही करते होंगे सके पर दुनिया खुशहाल सी एक दूजे के नाल बड़ा प्यार सगा क्योंकि उदो उन्होंने दिनों दे एक दूजे ते गर्ज होंदी सी एक दूजे का सहारा होंदा सगा एक दूजे की मदद चाहिए होंदी सी जरूर एक दूजे ते ए सन इन्होंने जो दसिया बड़ा अच्छा लगा तो मैं उम्मीद है कि होर भी मेरे वीर भैन भरा जिन्होंने कोई योजना सुनहरी यादा चेते हैं तो वह भी आके आपो अपन सुनहरी यादा सुनाएंगे तो हाँ जी किसी किसी वेले तो यह बेड़ा जो रस्सी होंगी सी टाई कह दें हूँ अपने लोग इतने जे बच्चों दसना हो तो वो चाहे तो वो जो कणक की नाड़ी दी बना लेंदे सीगे चाहे फिर जो सण हों सलवाड़ होंदा सीगा उहदी बना लेंदे सीगे डिपेंड करदा सीगा कि किहनू किस तरह दे नाल ईजी रहिंदी आ पानी विचों गिल्ली करके ते वट ली जांदी सी ते वो भी काफ़ी स्ट्रोंग होंदी सीगी ते ए सी उन्होंने जो दस्या ते बाकी होर मेरा ख्याल है कि कईयां नूं ते अपने जो पट्ठे होंदे सी उत्थे अपने जो मंझां गावां वास्ते जां पशुआं वास्ते बोलदां वास्ते जो बीजे होंदे सीगे उहनां दिनां दे विच सियालां नूं तां पहलां अपने सिंजी होंदे सी जटाला होंदा सी मस्कीन होंदे सीगे उह हरा होंदा सीगा कट के और उहनूं फिर अपनी मशीन दे विच कुतर के तो क्योंकि जो हरा कुतरते होंगे सके तो उदो चाल थोड़ी जी मोटी लाई होंगी सी और जो फिर किसी वेले टांडे वगैरह कुतरने होंगे सी तो उदो बरीक चाल के नाल कुतरते होंगे सके मिक्स करके भी कुतर लेंदे सके वो डिपेंड करता सीगा तो आम तो जो हरा होंदा सीगा उदे विच तूड़ी मिक्स करके तो पशुओं नूं पाउंदे होंगे सके तो अज कल तो मेरा ख्याल है ये जो तूड़ी वगैरह किसी किसी पिंडां दे विच ही होनी आ जिन्होंने पशु रखे होने वह ही वरते होने नहीं तो हुंदा इदा है कि उत्तों सिट्टे कट लेंदे आ ते नाड़ी जिहड़ी उहदे फसलों के उन्नू अग ला के साड़ देंदे आ जां वाह देंदे विच ते टाइम टाइम की गल हुंदी आ और टाइम समां बहुत बदल चुका है और हुण जिद्दां कि खूहां दे विच मैं एक मैनू किसी ने भेजी सीगी फिल्म भेजी सी वीडियो क्लिप भेजा सीगा पुराना खूह चल रहा सीगा और टिंडां दे विच्चों जो पारछे दे पानी पैंदा सीगा उहदी उह ही दिन उहनां दिनां वाली आवाज़ क्योंकि वह आवाज़ चेंज नहीं हुंदी और एक मैनू एक किसी ने भेजी सी फिल्म क्लिप भेजा सीगा जिहदे विच कि वह खूह दे जो चलाउण वाले जो गेड़न वाले पोड़ सीगे जां गरारियां सी जिहनूं कह दिंदे हुंदे आ ते उह भी लकड़ दियां बणियां होईयां सन ते उह ते मैं देखिया तां नहीं कदे पर पहली वार देखिया सीगा उह ते उसने मैनूं वी इह वी चेता आ गया दस पता लग गया कि साडी सुर तों पहलां जिहड़े हुंदे सी उह खूह किस तरह दे हुंदे सीगे तां चलो अगे हुण बाकी जो कईआं नूं तां मेरे ख्याल दातियां रंबा तंगली सालंग और जो फला तो इन चीज़ों के नावों का भी चेता भुल गया होना क्योंकि जो चेर हो जाता है तो उदो जो नवी चीज़ा के ना चेते रह जाते हैं
ਤੇ ਹੁਣ ਤੇ ਲੋਕਾਂ ਨੂੰ ਇਹ ਚੇਤਾ ਹੁੰਦਾ ਉਹ ਬਿਜਲੀ ਦੇ ਇਨਵਰਟਰ ਹੋ ਗਿਆ ਜਾਂ ਟਿਊਬਵੈਲ ਦਾ ਪੰਪ ਹੋ ਗਿਆ ਜਾਂ ਕੁਛ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਉਹ ਮੇਰੀ ਸਮਝ 'ਚੋਂ ਬਾਹਰ ਹੈ ਜਦੋਂ ਇੰਡੀਆ ਜਾਂਦੇ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਮੈਂ ਕਹਿੰਦਾ ਹੁੰਦਾ ਵੀ ਕੀ ਗੱਲਾਂ ਕਰਦੇ ਤਾਂ ਉਹ ਅਨਪੜ੍ਹਾਂ ਵਾਂਗ ਫਿਰ ਮੈਨੂੰ ਸਮਝਾਉਣ ਲੱਗ ਪੈਂਦੇ ਅਤੇ ਬੜਾ ਅੱਛਾ ਲੱਗਦਾ ਤਾਂ ਹਾਂਜੀ ਹੋਰ ਅੱਗੇ ਪਿਛਲੇ ਹਫ਼ਤੇ ਗੱਲ ਚੱਲੀ ਸੀ ਗੁੱਲੀ ਡੰਡੇ ਦੀ ਪਿੱਠੂ ਦੀ ਫੁੱਟਬਾਲ ਦੀ ਵਾਲੀਬਾਲ ਦੀ ਅਤੇ ਇਸ ਦੇ ਨਾਲ ਨਾਲ ਖੂਹ ਦੇ ਕੁੱਤੇ ਦੀ ਜਦੋਂ ਖੂਹ ਚੱਲਦਾ ਹੈ ਉਹਦੀ ਆਵਾਜ਼ ਜੋ ਆਉਂਦੀ ਹੈ ਉਹ ਹਾਲੇ ਵੀ ਮੇਰੇ ਕੰਨਾਂ ਵਿੱਚ ਕਿਸੇ ਕਿਸੇ ਵੇਲੇ ਗੂੰਜਦੀ ਹੈ ਜਦੋਂ ਕਿਤੇ ਉੱਧਰ ਨੂੰ ਧਿਆਨ ਚੱਲ ਜਾਂਦਾ ਹੈ ਤਾਂ ਬੜਾ ਅੱਛਾ ਲੱਗਦਾ ਔਰ ਅੱਜ ਸਾਨੂੰ ਪਹਿਲੇ ਭੈਣ ਜੀ ਜਿਹੜੇ ਆਏ ਸਨ ਉਹਨਾਂ ਨੇ ਦੱਸਿਆ ਕਿ ਬਾਤਾਂ ਬੂਤਾਂ ਬਾਰੇ ਉਹਨਾਂ ਨੇ ਦੱਸਿਆ ਕਿ ਬਾਤਾਂ ਬੂਤਾਂ ਪਾਉਂਦੇ ਹੁੰਦੇ ਸੀਗੇ ਬਹਿੰਦੇ ਹੁੰਦੇ ਸੀ ਇਕੱਠੇ ਸਾਰੇ ਔਰ ਉਹ ਵੀ ਇੱਕ ਜ਼ਮਾਨਾ ਸੀਗਾ ਔਰ ਅੱਜ ਕੱਲ੍ਹ ਤਾਂ ਇਕੱਲੇ ਇਕੱਲੇ ਆਪੋ ਆਪਣੇ ਘਰਾਂ ਦੇ ਵਿੱਚ ਇਕੱਲੇ ਇਕੱਲੇ ਰੂਮ ਦੇ ਵਿੱਚ ਇੱਕ ਇੱਕ ਬੰਦਾ ਦੋ ਦੋ ਬੰਦੇ ਬੈਠੇ ਆ ਜਿੱਦਾਂ ਕਿ ਇੱਥੇ ਹੋ ਰਿਹਾ ਉਹ ਇਹ ਸਿਸਟਮ ਆਪਣੇ ਇੰਡੀਆ ਵਿੱਚ ਵੀ ਹੋ ਰਿਹਾ ਨਹੀਂ ਤਾਂ ਅੱਗੇ ਤਾਂ ਇੱਕ ਰੂਮ ਦੇ ਵਿੱਚ ਤਿੰਨ ਚਾਰ ਮੰਜੇ ਡਾਏ ਹੋਣੇ ਅਤੇ ਸਾਰੇ ਭਰਾਵਾਂ ਨੇ ਸਾਰੇ ਇਕੱਠਿਆਂ ਨੇ ਪੈ ਪੂ ਜਾਣਾ ਅੱਜ ਕੱਲ੍ਹ ਤਾਂ ਉੱਥੇ ਵੀ ਕੋਈ ਇਕੱਠੇ ਇੱਦਾਂ ਨਹੀਂ ਪੈਂਦੇ ਅਤੇ ਟਾਈਮ ਟਾਈਮ ਦੀ ਗੱਲ ਹੈ ਸਮਾਂ ਬਦਲ ਗਿਆ ਲੋਕਾਂ ਦੀ ਸੋਚ ਬਦਲ ਗਈ ਆ ਔਰ ਇਸ ਨਾਲ ਨਾਲ ਇਹ ਵੀ ਹੈਗਾ ਕਿ ਬਾਕੀ ਕੁਛ ਮਾਇਆ ਦਾ ਸੰਬੰਧ ਹੁੰਦਾ ਔਰ ਅਫੋਰਡੇਬਿਲਿਟੀ ਵੀ ਹੁੰਦੀ ਆ ਜੇ ਹੁਣ ਇੱਥੇ ਦੀ ਗੱਲ ਦੇਖ ਲਓ ਤੁਸੀਂ ਕਿ ਇੱਥੇ ਜਦੋਂ ਪਹਿਲਾਂ ਆਏ ਸੀਗੇ ਇੱਕ ਰੂਮ ਦੇ ਵਿੱਚ ਦੋ ਦੋ ਤਿੰਨ ਤਿੰਨ ਜਣੇ ਸੌਂ ਜਾਂਦੇ ਸੀਗੇ ਔਰ ਹੁਣ ਸਰਦਿਆਂ ਦਾ ਕਰਕੇ ਇਕੱਲਾ ਇਕੱਲਾ ਨਿਆਣਾ ਵੀ ਕਹਿੰਦਾ ਕਿ ਸਾਨੂੰ ਇਕੱਲੇ ਇਕੱਲੇ ਨੂੰ ਬੈਡਰੂਮ ਚਾਹੀਦਾ ਔਰ ਤੁਸੀਂ ਉਹਨਾਂ ਨੂੰ ਬਲੇਮ ਨਹੀਂ ਕਰ ਸਕਦੇ ਕਿਉਂਕਿ ਅੱਜ ਕੱਲ੍ਹ ਦੇ ਨਿਆਣੇ ਜੋ ਮਾਡਰਨ ਸੋਸਾਇਟੀ ਦੇ ਹਨ ਇਹ ਚੀਜ਼ਾਂ ਮੰਗਦੇ ਹਨ ਤਾਂ ਜਦੋਂ ਬੰਦਾ ਅਫੋਰਡ ਕਰ ਲੈਂਦਾ ਤਾਂ ਹੋ ਵੀ ਜਾਂਦਾ ਅਤੇ ਬੱਚਿਆਂ ਨੂੰ ਇਕੱਲੇ ਇਕੱਲੇ ਨੂੰ ਰੂਮ ਦਿੱਤਾ ਜਾਂਦਾ ਹੈ ਅਤੇ ਸਾਡਾ ਕੁਛ ਸਮਾਂ ਤਕਰੀਬਨ 15 ਕੁ ਮਿੰਟ ਦਾ ਬਾਕੀ ਹੈ 03007707020246 'ਤੇ ਆ ਕੇ ਤੁਸੀਂ ਵੀ ਆਪਣੀ ਕੋਈ ਸੁਨਹਿਰੀ ਯਾਦ ਸਾਂਝੀ ਕਰ ਸਕਦੇ ਹੋ ਕੋਈ ਆਪਣੀ ਕੋਈ ਸਟੋਰੀ ਦੱਸ ਸਕਦੇ ਹੋ ਜਾਂ ਕੋਈ ਹੋਰ ਵੀ ਕੋਈ ਚੀਜ਼ ਤੁਹਾਨੂੰ ਚੇਤੇ ਹੋਵੇ ਪੁਰਾਣੇ ਸਮਿਆਂ ਦੀ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਹਾਂਜੀ ਤੁਸੀਂ ਕੌਣ ਬੋਲਦੇ ਹੋ ਔਰ ਕਿੱਥੋਂ ਬੋਲ ਰਿਹਾ ਵੈਲਕਮ ਹੈ ਤੁਹਾਡਾ ਜੀ ਬਿਲਕੁਲ ਉਸੀ ਜਗ੍ਹਾ ਤੇ ਲਿਜਾ ਕੇ ਖੇਤ ਵਿਚ ਖੜੇ ਕਰਤਾ ਅਸੀਂ ਵੀ ਫਲੇ ਮੈਂ ਬਹੁਤ ਛੋਟੀ ਸੀ ਫਲਿਆਂ ਤੇ ਬੈਠ ਕੇ ਸਾਨੂੰ ਬਿਠਾ ਦੇਣਾ ਫਲਿਆਂ ਤੇ ਅਸੀਂ ਫਲੇ ਹੱਕਣੇ ਜਦੋਂ ਕਣਕ ਗੋਲ ਧਾਰੇ ਦੇ ਵਿਚ ਪਿੱਛੇ ਆਲੇ ਦੁਆਲੇ ਪਈ ਹੁੰਦੀ ਤਾਂ ਓਹਨੂੰ ਜਦੋਂ ਉਲੱਦਦੇ ਆ ਨਾ ਓਹਨੂੰ ਕੁੰਡ ਸੱਦਦੇ ਆ ਹਾਂਜੀ ਤੰਗਲੀ ਦੇ ਨਾਲ ਤੇ ਗਰਮੀਆਂ ਦੀ ਰੁੱਤ ਵਿੱਚ ਇੱਕ ਵਾਰੀ ਅਸੀਂ ਕੀ ਸਾਡੇ ਨਾਲ ਦੇ ਜ਼ਿਮੀਂਦਾਰਾਂ ਦੇ ਨਾ ਅੰਬ ਦਾ ਬੂਟਾ ਸੀਗਾ ਅਸੀਂ ਬਹੁਤ ਛੋਟੀ ਛੋਟੀਆਂ ਸੀਗੀਆਂ ਮੈਂ ਤੇ ਮੇਰੇ ਚਾਚੇ ਦੀ ਕੁੜੀ ਅਸੀਂ ਦੋਵੇਂ ਗਈਆਂ ਨਾ ਤੇ ਅਸੀਂ ਅੰਬ ਤੋੜਨ ਲੱਗ ਗਈਆਂ ਅੰਬ ਤੋੜ ਕੇ ਲਿਆਂਦੇ ਤੇ ਉਧਰੋਂ ਉਹ ਜ਼ਿਮੀਂਦਾਰ ਨੇ ਸਾਨੂੰ ਦੇਖ ਲਿਆ ਤੇ ਉਹ ਨੰਗੀ ਕਿਰਪਾਨ ਲੈ ਕੇ ਦੌੜਾ ਆਵੇ ਸਾਡੇ ਪਿੱਛੇ ਤੇ ਅਸੀਂ ਕੀ ਕੀਤਾ ਨਾ ਨੱਠ ਕੇ ਦੋਨੇ ਜਣੀਆਂ ਆਣ ਕੇ ਨਾ ਤੇ ਫਲਿਆਂ ਦੇ ਕੋਲ ਅਸੀਂ ਆਪਣੇ ਝੱਗੇ ਬਦਲ ਲੈ ਝੱਗੇ ਬਦਲ ਕੇ ਤਾਂ ਭਰੀਆਂ ਥੱਲੇ ਵੜ ਗਈਆਂ ਤੇ ਉਹ ਕਵੇ ਵੀ ਕੁੜੀਆਂ ਕੱਢੋ ਕਿੱਥੇ ਆ ਉਹ ਕਹਿੰਦੇ ਵੀ ਜਿੱਥੇ ਤੈਨੂੰ ਲੱਭਦੀਆਂ ਲੱਭ ਲਓ ਹਨਾ ਵਿੱਚ ਤਾਂ ਆਈਆਂ ਨੀ ਅਸੀਂ ਤਾਂ ਦੇਖੀਆਂ ਵੀ ਨੀ ਆ ਕਹਿੰਦਾ ਨਹੀਂ ਮੈਂ ਇੱਥੇ ਵੜਦਿਆਂ ਦੇਖਿਆ ਤੁਸੀਂ ਲੁਕੋ ਲਈ ਆ ਕਹਿੰਦੇ ਫਿਰ ਲੱਭ ਲਓ ਉਹਨੇ ਕਿੱਥੇ ਲੁਕੋ ਲਈ ਆ ਤਾਂ ਭਾਜੀ ਸਾਡੀ ਜਾਨ ਬਚੀ ਭਰੀਆਂ ਥੱਲੇ ਲੁਕ ਕੇ ਉਹ ਬਚਪਨ ਚੇਤੇ ਆਉਂਦਾ ਨਾ ਜਦੋਂ ਤੇ ਤੁਸੀਂ ਜਿਹੜੀਆਂ ਗੱਲਾਂ ਤੁਹਾਡਾ ਟੌਪਿਕ ਹੁੰਦਾ ਨਾ ਮੈਨੂੰ ਬਹੁਤ ਅੱਛਾ ਲੱਗਦਾ ਮੈਂ ਵੈਸੇ ਮੰਡੇ ਵੀ ਦੇਖਿਆ ਸੀਗਾ ਤੇ ਅੱਜ ਵੀ ਮੈਂ ਹੁਣੇ ਹੁਣੇ ਟੀਵੀ ਲਾ ਤੇ ਤੁਸੀਂ ਫਲਿਆਂ ਦਾ ਟੌਪਿਕ ਰੱਖਿਆ ਸੀਗਾ ਭੈਣ ਜੀ ਇਹ ਜੋ ਪ੍ਰੋਗਰਾਮ ਹੈ ਨਾ ਇਹ ਸਾਰਾ ਪ੍ਰੋਗਰਾਮ ਮੈਂ ਤਾਂ ਇੱਕ ਜ਼ਰੀਆ ਤੁਹਾਡੇ ਨਾਲ ਹੀ ਬਣਦਾ ਤੁਸੀਂ ਜੋ ਆਪਣੇ ਜੋ ਸੁਨਹਿਰੀ ਯਾਦਾਂ ਸਾਡੇ ਨਾਲ ਸਾਂਝੀਆਂ ਕਰਦੇ ਹਨ ਇਹ ਪ੍ਰੋਗਰਾਮ ਇਹਦੇ ਨਾਲ ਹੀ ਬਣਦਾ ਤਾਂ ਹਾਂਜੀ ਔਰ ਜਿਹੜਾ ਤੁਸੀਂ ਦੱਸਿਆ ਨਾ ਵੀ ਉਹ ਅੰਬੀਆਂ ਤੋੜਨ ਲੱਗ ਪਏ ਤੁਸੀਂ ਜਾਂ ਕਿੱਦਾਂ
ਉਹ ਵੀ ਕੋਈ ਟਾਈਮ ਟਾਈਮ ਹੁੰਦਾ, ਤੁਸੀਂ ਹੁਣ ਸਿਆਣੇ ਹੋ ਗਏ, ਹੁਣ ਅੱਜ ਕੱਲ੍ਹ ਉਹ ਕੰਮ ਨਹੀਂ ਕਰ ਸਕਦੇ ਤੁਸੀਂ। ਨਾ ਨਾ ਭਾਜੀ, ਅਤੇ ਨਿਆਣੇ ਜਦੋਂ ਹੁੰਦੇ ਸ਼ਰਾਰਤੀ ਕਾਫੀ ਹੁੰਦੇ, ਅਸੀਂ ਵੀ ਕਾਫੀ ਸ਼ਰਾਰਤਾਂ ਕਰਦੇ ਹੁੰਦੇ ਸੀ, ਅਤੇ ਉਹ ਟਾਈਮ ਟਾਈਮ ਦੀ ਗੱਲ ਹੁੰਦੀ। ਹਾਂਜੀ ਹਾਂਜੀ, ਅਤੇ ਨਾਲ ਹੀ ਅਸੀਂ ਇੱਕ ਹੋਰ ਸਾਡੇ ਦੂਸਰਾ ਖੂਹ ਹੁੰਦਾ ਸੀ, ਅਤੇ ਉੱਥੇ ਨਾ ਸਾਡਾ ਇੱਥੇ ਡੁਗਲ ਹੁੰਦਾ ਸੀ ਨਾਲ ਹੀ ਥੋੜੇ ਜਿਹੇ ਖੇਤ ਛੱਡ ਕੇ ਨਾ, ਤੋ ਇਹ ਤੁਸੀਂ ਜਿਹੜੇ ਖੂਹ ਦੀਆਂ ਗੱਲਾਂ ਕਰਦੇ ਟਿੰਡਾ ਵਾਲੇ ਦੀਆਂ ਨਾ, ਮਾਲ ਵਾਲਾ ਖੂਹ, ਹਾਂਜੀ, ਅਤੇ ਉਹ ਵੀ ਹੁੰਦਾ ਸੀਗਾ। ਅੱਛਾ ਜੀ। ਅਤੇ ਜਦੋਂ ਸਾਡਾ ਖੂਹ ਚੱਲਦਾ ਹੁੰਦਾ ਸੀ ਅਤੇ ਉਸ ਖੂਹ ਦਾ ਪਾਣੀ ਖਤਮ ਹੋ ਜਾਂਦਾ ਹੁੰਦਾ ਸੀਗਾ, ਕਿਉਂਕਿ ਸਾਡਾ ਟਿਊਬਵੈੱਲ ਖਿੱਚ ਲੈਂਦਾ ਸੀ ਬਿਜਲੀ ਵਾਲਾ। ਅੱਛਾ ਜੀ। ਸਾਰੇ ਪਾਣੀ ਲਾਗੇ ਲਾਗੇ ਦੇ ਇਲਾਕਿਆਂ ਦੇ ਨਾ, ਅਤੇ ਉਹ ਮੋਟਰ ਬਹੁਤ ਪਾਣੀ ਖਿੱਚਦੀ ਸੀਗੀ। ਹਾਂਜੀ ਹਾਂਜੀ। ਅਤੇ ਅਸੀਂ ਜਦੋਂ ਜਾਣਾ ਉਹਨੂੰ ਚਲਾਉਣ ਅਤੇ ਉੱਥੇ ਪਾਣੀ ਨਾ ਹੋਣਾ ਸੀ, ਕਈ ਵਾਰੀ ਪਸ਼ੂ ਮੁੜ ਕੇ ਲੈ ਆਉਣੇ ਉੱਦਾਂ ਹੀ, ਉੱਥੇ ਤਾਂ ਪਾਣੀ ਹੈ ਨਹੀਂ, ਟਿੰਡਾਂ ਥੱਲੇ ਹੈ ਪਾਣੀ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਅਤੇ ਫਿਰ ਸਾਡੇ ਸਕੂਲ ਵਿੱਚ ਹਲਟੀ ਹੁੰਦੀ ਸੀ, ਹਲਟੀ ਉਹ ਹੱਥਾਂ ਨਾਲ ਗੇੜਦੇ ਹੁੰਦੇ ਸੀ ਨਿਆਣੇ, ਹਲਟੀ ਨਾਲ ਪਾਣੀ ਪੀਂਦੇ ਹੁੰਦੇ ਸੀ, ਹਲਟੀ ਗੇੜ ਕੇ। ਹਾਂਜੀ ਹਾਂਜੀ। ਤੇ ਬਹੁਤ ਸੋਹਣਾ ਲੱਗਿਆ ਪ੍ਰੋਗਰਾਮ ਤੁਹਾਡਾ ਭਾਜੀ। ਥੈਂਕ ਯੂ ਜੀ, ਬਹੁਤ ਬਹੁਤ ਥੈਂਕ ਯੂ ਤੁਹਾਡਾ, ਤੁਸੀਂ ਇੰਨਾ ਸੋਹਣਾ ਪ੍ਰੋਗਰਾਮ ਦਿੰਦੇ ਹੋ ਨਾ ਟੀਵੀ ਕਾਂਛੀ ਟੀਵੀ ਵਾਲਿਆਂ ਨੂੰ ਵੀ, ਮੇਰੇ ਵੱਲੋਂ ਨਾ ਬਹੁਤ ਬਹੁਤ ਥੈਂਕ ਯੂ ਕਿ ਇਹਨਾਂ ਨੇ ਜ਼ਰੀਆ ਰੱਖਿਆ ਕਿ ਸਾਡੇ ਤੱਕ ਉਹ ਚੀਜ਼ਾਂ ਪਹੁੰਚਾਉਣ ਲਈ ਜੋ ਸਾਨੂੰ ਯਾਦ ਨਹੀਂ ਸੀਗੀਆਂ ਅੱਜ ਕੱਲ੍ਹ। ਹਾਂਜੀ, ਆਹ ਕਾਂਛੀ ਟੀਵੀ ਦੀ ਮੈਨੇਜਮੈਂਟ ਸੋਹਣੀ ਰਹੀ ਤੁਹਾਡੀ, ਉਹ ਜੋ ਤੁਸੀਂ ਉਹਨੇ ਦੱਸਿਆ ਉਹਨੂੰ ਪਤਾ ਲੱਗ ਹੀ ਗਿਆ। ਹਾਂਜੀ, ਥੈਂਕ ਯੂ ਵੈਰੀ ਮੱਚ, ਔਰ ਮੈਨੂੰ ਉਮੀਦ ਰਹੇਗੀ ਤੁਸੀਂ ਫਿਰ ਵੀ, ਬਹੁਤ ਬਹੁਤ ਹਾਂ, ਫਿਰ ਵੀ ਆਇਓ ਔਰ ਆਪਣੀ ਕੋਈ ਨਾ ਕੋਈ ਗੱਲਬਾਤ ਸੁਣਾਓ। ਓਕੇ ਜੀ, ਥੈਂਕ ਯੂ ਜੀ। ਹਾਂਜੀ, ਅਸੀਂ ਭੈਣ ਜੀ ਇਹਨਾਂ ਨੂੰ ਵੀ ਚੇਤਾ ਆ ਗਿਆ ਆਪਣੇ, ਕਹਿੰਦੇ ਵੀ ਫਲੇ ਫੁਲੇ ਵਾਹੁੰਦੇ ਹੁੰਦੇ ਸੀਗੇ ਤਾਂ ਉਦੋਂ ਇਹ ਵੀ ਅੰਬੀਆਂ ਉੱਬੀਆਂ ਤੋੜਨ ਲੱਗ ਪਏ। ਔਰ ਮੈਨੂੰ ਆਹ ਇੱਕ ਚੀਜ਼ ਦਾ ਹੋਰ ਚੇਤਾ ਕਰਾਤਾ, ਰਵਿੰਦਰ ਬੈਂਸੀ ਹੋਣਾਂ ਨੇ ਜਿਹੜਾ ਕਿ ਉਹ ਫਲਾ ਬਣਾਇਆ ਹੁੰਦਾ ਸੀਗਾ, ਉਹ ਤੁਸੀਂ ਦੇਖ ਲਓ ਵੀ ਆਪਣੇ ਚਾਏ ਅਤੇ ਨਰਮੇ ਦੀਆਂ ਛਿੱਟੀਆਂ ਲੈ ਕੇ ਉਹਦਾ ਬਣਾਇਆ ਹੁੰਦਾ ਸੀਗਾ, ਚਾਏ ਕਪਾਹ ਦੀਆਂ ਛਿੱਟੀਆਂ ਲੈ ਕੇ ਇਕੱਠੀਆਂ ਕਰਕੇ ਝਾੜ ਕੇ ਉਹਦਾ ਬਣਾਇਆ ਹੁੰਦਾ ਸੀਗਾ। ਦੇਖੋ ਆਪਣੇ ਲੋਕਾਂ ਦੇ ਉਦੋਂ ਦਿਮਾਗ ਕਿੰਨੇ ਚੱਲਦੇ ਸੀਗੇ ਕਿ ਕਿੱਦਾਂ ਕਿੱਦਾਂ ਉਹ ਚੀਜ਼ਾਂ ਬਣਾਈਆਂ ਹੁੰਦੀਆਂ ਸੀਗੀਆਂ। ਅਤੇ ਅੱਜ ਕੱਲ੍ਹ ਤੁਸੀਂ ਕਿਸੇ ਨੂੰ ਪੁੱਛੋ ਤਾਂ ਮੇਰਾ ਖਿਆਲ ਹੈ ਕਿ ਜੋ ਯੰਗਰ ਜਨਰੇਸ਼ਨ, ਉਹਨਾਂ ਨੂੰ ਤਾਂ ਇਹਦਾ ਪਤਾ ਵੀ ਨਹੀਂ ਹੋਣਾ। ਅਤੇ ਉਹ ਆਪਣਾ ਸਾਡਾ ਫਰਜ਼ ਬਣਦਾ ਕਿ ਆਪਾਂ ਆਪਣੀ ਜੋ ਪੁਰਾਣੀ ਜੋ ਹਿਸਟਰੀ ਆ ਆਪਣੇ ਬੱਚਿਆਂ ਨੂੰ ਜ਼ਰੂਰ ਥੋੜ੍ਹੀ ਬਹੁਤੀ ਦੱਸਿਆ ਕਰੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਰਹੇ ਕਿ ਸਾਡੇ ਜੋ ਐਨਸੈਸਟਰ ਸਨ ਉਹ ਕਿਸ ਕਿਸ ਔਕੜਾਂ ਦੇ ਵਿੱਚੋਂ ਗੁਜ਼ਰੇ ਸਨ। ਤਾਂ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਔਕੜਾਂ ਨਹੀਂ ਸੀ ਲੱਗਦੀਆਂ, ਕਿਉਂਕਿ ਉਹਨਾਂ ਨੂੰ ਇਸ ਤੋਂ ਵਧੀਆ ਜੋ ਚੀਜ਼ ਦਾ ਕਿਸੇ ਦਾ ਪਤਾ ਨਹੀਂ ਸੀਗਾ। ਔਰ ਕਈ ਕਈ ਸਾਲ ਤੁਸੀਂ ਦੇਖ ਲਓ ਵੀ ਫਲੇ ਚੱਲਦੇ ਰਹੇ, ਖੂਹ ਪੁਰਾਣੇ ਚੱਲਦੇ ਰਹੇ, ਔਰ ਜਦੋਂ ਫਿਰ ਬਦਲਾਅ ਆਇਆ, ਟਿਊਬਵੈੱਲ ਲੱਗਣੇ ਸ਼ੁਰੂ ਹੋ ਗਏ, ਤਾਂ ਕੁਝ ਸਾਲਾਂ ਦੇ ਵਿੱਚ ਹੀ ਉਹ ਜਿਹੜੇ ਖੂਹਾਂ ਦਾ ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਤਾਂ ਜੋ ਟਿਊਬਵੈੱਲ ਜੀ ਵੱਡੀਆਂ ਵੱਡੀਆਂ ਮੋਟਰਾਂ ਨਾਲ ਕਾਫੀ ਪਾਣੀ ਖਿੱਚ ਲੈਂਦੇ ਸੀ, ਤਾਂ ਫਿਰ ਕਾਫੀ ਫਰਕ ਪੈ ਗਿਆ। ਪਰ ਲਾਈਫ ਜਿੰਨੀ ਸੌਖੀ ਹੋ ਗਈ ਉੱਥੇ, ਪਰ ਇਹਦੇ ਨਾਲ ਲੋਕ ਔਖੇ ਵੀ ਬਹੁਤ ਹਨ ਕਈ, ਕਿਉਂਕਿ ਉਹ ਜ਼ਮੀਨਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ, ਔਰ ਉਹਨਾਂ ਦਾ ਕਈਆਂ ਦਾ ਸਰਦਾ ਵੀ ਨਹੀਂ ਗਾ ਇਹਦੇ ਵਿੱਚ। ਤਾਂ ਚਲੋ, ਇਹ ਸੀ ਕੁਛ ਮੇਰੇ ਖਿਆਲ। ਤਾਂ ਬਾਕੀ ਤੁਸੀਂ ਵੀ ਆਓ, ਕੁਛ 8-10 ਮਿੰਟ 8-7 ਮਿੰਟ ਰਹਿੰਦੇ ਹਨ, ਤਾਂ ਕੋਈ ਆਪਣੀ ਕੋਈ ਨਵੀਂ ਤਾਜ਼ੀ ਕੋਈ ਗੱਲਬਾਤ ਅੱਜ ਕੱਲ੍ਹ ਦੀ ਸੁਣਾ ਦਿਓ, ਚਾਹੇ ਪਿਛਲੀ ਸੁਣਾ ਦਿਓ, ਅਤੇ ਚਾਹੇ ਤੁਸੀਂ ਕੋਈ ਪੋਟੈਂਸ਼ਲੀ ਜੋ ਅੱਗੇ ਹੋ ਸਕਦਾ ਹੈ ਉਹਦੀ ਵੀ ਕੋਈ ਗੱਲਬਾਤ ਕਰਨੀ ਹੋਵੇ, ਤਾਂ ਉਹਦੇ ਵੀ ਲਾਈਨਾਂ ਖੁੱਲ੍ਹੀਆਂ ਹਨ। ਤਾਂ ਜੋ ਆਪਣੇ ਇੱਥੇ UK ਦੇ ਵਿੱਚ ਹੁਣ 19 ਜੁਲਾਈ ਤੱਕ ਜੋ ਲੋਕਡਾਊਨ ਹੈ ਉਹ ਚੱਲਣਾ ਹੈ, ਅਤੇ ਜੋ ਖਬਰਾਂ ਦੇ ਵਿੱਚ ਆ ਰਿਹਾ ਹੈ ਉਸ ਦੇ ਵਿੱਚ ਕੋਈ ਇੰਨੀ ਜ਼ਿਆਦਾ ਉਮੀਦ ਨਹੀਂ ਲੱਗ ਰਹੀ ਕਿ ਜੇ ਇਹ ਜੋ 19 ਜੁਲਾਈ ਨੂੰ ਇਹ ਜੋ ਲੋਕਡਾਊਨ ਹੈ ਇਹ ਫੁੱਲੀ ਖੁੱਲ੍ਹ ਜਾਊਗਾ, ਕਿਉਂਕਿ ਐਟ ਦ ਮੋਮੈਂਟ ਸਾਰਿਆਂ ਦੀਆਂ ਨਜ਼ਰਾਂ ਇਸੇ 'ਤੇ ਹੀ ਹਨ ਕਿ ਜੋ ਕੋਵਿਡ ਜਾਂ ਡੈਲਟਾ ਵਾਇਰਸ ਹੈ ਉਹ ਦਿਨ ਦੀ ਦਿਨ ਵਧੀ ਜਾ ਰਿਹਾ, ਔਰ ਉਹਨਾਂ ਦੇ ਜੋ ਫਿਗਰਸ ਆ ਉਹ ਵੀ ਕਾਫੀ ਚੜ ਰਹੇ ਹਨ। ਅਤੇ ਇਸਾ ਕਰਕੇ ਹਾਲੇ ਜੇ ਕੋਈ ਕੋਈ ਪਲੈਨ ਪਲੂਨ ਵੀ ਕਰਨਾ ਹੋਵੇ, ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਦਿਨ ਸੌਦਾ, ਤਾਂ ਉਹ ਵੀ ਬੜੇ ਖਿਆਲ ਦੇ ਨਾਲ ਕਰਨਾ ਪੈਣਾ ਹੈ। ਜਿਹੜੇ ਮੇਰੇ ਭੈਣਾਂ ਭਰਾਵਾਂ ਨੇ ਵਿਆਹ ਰੱਖੇ ਸਨ, ਕਈਆਂ ਨੇ ਕੈਂਸਲ ਕਰਕੇ ਗਾਂਹ ਡੇਟਾਂ ਕਰ ਲਈਆਂ ਹਨ, ਪਰ ਉਹਨਾਂ ਦਾ ਵੀ ਹਾਲੇ ਕੋਈ ਪਤਾ ਨਹੀਂ ਕਿ ਕਦੋਂ ਨੂੰ ਇਹ ਕੰਪਲੀਟ ਲੋਕਡਾਊਨ ਖੁੱਲ੍ਹੇਗੀ। ਅਤੇ ਬਾਕੀ ਹੁਣ ਇਹ ਆਪਣੀ ਜਨਤਾ ਅਤੇ ਜੋ ਇੱਥੇ ਦੀ ਪਾਪੂਲੇਸ਼ਨ ਹੈ ਉਹ 'ਤੇ ਵੀ ਡਿਪੈਂਡ ਕਰਦਾ ਕਿ ਅਗਰ ਉਹ ਆਪੋ ਆਪਣਾ ਖਿਆਲ ਰੱਖਣ,
ਇੱਥੋਂ ਜੋ ਸੋਸ਼ਲ ਡਿਸਟੈਂਸ ਰੱਖਣ, ਇੱਕ ਦੂਜੇ ਦੇ ਨਾਲ ਜੋ ਕੰਟੈਕਟ ਨਾ ਕਰਨ, ਜੋ ਬਾਕੀ ਉੱਦਾਂ ਕੰਟੈਕਟ ਰੱਖਣ ਪਰ ਸੋਸ਼ਲ ਡਿਸਟੈਂਸ ਰੱਖਣ। ਤਾਂ ਜਿੱਦਾਂ ਕਿ ਹੁਣ ਮੈਂ ਆ ਕਈ ਦੇਖ ਰਿਹਾ ਸੀਗਾ ਕਿ ਜਿਸ ਤਰ੍ਹਾਂ ਕਿ ਬੰਗਲਾਦੇਸ਼ ਦੇ ਵਿੱਚ ਮੇਰਾ ਖਿਆਲ ਉਹਨਾਂ ਦੇ ਲੋਕਡਾਊਨ ਹੋਣ ਵਾਲਾ ਥੋੜ੍ਹੇ ਇੱਕ ਦੋ ਦਿਨਾਂ ਤੱਕ, ਅਤੇ ਉਹਨਾਂ ਦੇ ਜੋ ਜਾ ਰਹੇ ਸਨ ਲੋਕ ਆਪੋ ਆਪਣੇ ਘਰਾਂ ਨੂੰ ਜਾਂ ਆਪੋ ਆਪਣੇ ਜੋ ਪਿੰਡਾਂ ਨੂੰ ਜਾ ਰਹੇ ਸਨ, ਉਹਨਾਂ ਦੇ ਉਹ ਨਿਊਜ਼ ਵਿੱਚ ਦਿਖਾਉਂਦੇ ਸੀ ਕਿ ਕਿਸੇ ਦੇ ਵੀ ਕੋਈ ਮਾਸਕ ਨਹੀਂ ਪਹਿਨਿਆ, ਸਾਰੇ ਬਸ ਆਮ ਜਿੱਦਾਂ ਦੁਨੀਆ ਤੁਰੀ ਫਿਰਦੀ ਆ। ਅਤੇ ਇਸੇ ਚੀਜ਼ ਦਾ ਭਾਵੇਂ ਜਿੰਨਾ ਮਰਜ਼ੀ ਤੁਸੀਂ ਬ੍ਰੋਡਕਾਸਟ ਕਰੀ ਜਾਓ, ਗਵਰਨਮੈਂਟਸ ਕਹਿੰਦੀਆਂ ਹਨ, ਪਰ ਆਪਣੇ ਲੋਕ ਫਿਰ ਵੀ ਅਣਗਹਿਲੀ ਕਰ ਲੈਂਦੇ ਹਨ, ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਤਾਂ ਇਸ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਕਿ ਸੋਸ਼ਲ ਡਿਸਟੈਂਸ ਰੱਖੋ, ਆਪਣੇ ਹੱਥ ਜਿੰਨੀ ਵੀ ਧੋਵੋ ਸੈਨੇਟਾਈਜ਼ਰ ਦੇ ਨਾਲ, ਸੈਨੇਟਾਈਜ਼ ਵੀ ਕਰੋ, ਔਰ ਹੋ ਸਕਦਾ ਹੈ ਤਾਂ ਜੇ ਸ਼ੋਪਿੰਗ ਵੀ ਕਰਨ ਜਾਂਦੇ ਹੋ ਤਾਂ ਮਾਸਕ ਪਹਿਨ ਕੇ ਜ਼ਰੂਰ ਜਾਓ। ਹੁਣ ਇੱਥੇ ਦੁਕਾਨਾਂ ਦੇ ਵਿੱਚ ਵੱਡੀਆਂ ਵੱਡੀਆਂ ਦੇ ਵਿੱਚ ਲਿਖ ਕੇ ਲਾਇਆ ਹੈ ਕਿ ਨੋ ਮਾਸਕ ਨੋ ਐਂਟਰੀ, ਪਰ ਫਿਰ ਵੀ ਦੇਖੀਦਾ ਕਈ ਲੋਕ ਵਿਦਆਊਟ ਮਾਸਕ ਅੰਦਰ ਚੱਲ ਜਾਂਦੇ ਆ, ਅਤੇ ਅਗਰ ਕੋਈ ਨੋਟਿਸ ਕਰ ਲੈਂਦਾ ਹੈ ਤਾਂ ਕਿਸੇ ਵੇਲੇ ਉਹਨੂੰ ਰਿਮਾਇੰਡ ਕਰਾ ਵੀ ਦਿੰਦਾ, ਨਹੀਂ ਤਾਂ ਉਹ ਵੀ ਕਹਿੰਦੇ ਹਨ ਕਿ ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਅਤੇ ਇਹੋ ਗੱਲ ਹੈ ਕਿ ਇਸੇ ਵਾਸਤੇ ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਇੱਥੇ UK ਦੇ ਵਿੱਚ ਕਰੋਨਾ ਵਾਇਰਸ 'ਤੇ ਜੋ ਇਹਨਾਂ ਦੇ ਇਨਫੈਕਸ਼ਨ ਫਿਗਰਸ ਕਾਫੀ ਲੋਅ ਹੋ ਚੁੱਕੇ ਸਨ, ਔਰ ਜਿਸ ਸਪੀਡ ਦੇ ਨਾਲ ਉਹ ਇੰਨੇ ਲੋਅ ਹੋਏ ਸਨ, ਔਰ ਖਬਰਾਂ ਦੇ ਅਨੁਸਾਰ ਉਸੇ ਸਪੀਡ ਦੇ ਨਾਲ ਹੀ ਹੁਣ ਇਹ ਫਿਰ ਵੱਧ ਰਹੇ ਹਨ, ਤਾਂ ਇਹ ਆਪਾਂ ਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਹੈ। ਆਪਾਂ ਇੱਕ ਦੂਜੇ ਨੂੰ ਤਾਂ ਕਹਿ ਰਹੇ ਹਨ ਪਰ ਆਪਾਂ ਆਪ ਭੁੱਲ ਜਾਂਦੇ ਹਨ ਕਿ ਸਾਨੂੰ ਵੀ ਖਿਆਲ ਰੱਖਣਾ ਚਾਹੀਦਾ ਹੈ। ਤਾਂ ਮੇਰੇ ਵੀਰੋ, ਭੈਣੋ, ਭਰਾਵੋ, ਬੱਚਿਓ, ਬਜ਼ੁਰਗੋ, ਔਰ ਸਾਰੇ ਕਾਂਸੀ ਟੀ ਵੀ ਸੁਣਨ ਵਾਲੇ, ਜਿਸ ਵੀ ਮੀਡੀਆ ਬਰਾਈ ਸੁਣ ਰਹੇ ਹਨ, ਜਿਹੜੇ ਕਿ ਜਿਹਨਾਂ ਕਿ ਅੱਜ ਹੁਣ ਲਾਈਵ ਪ੍ਰੋਗਰਾਮ ਸੁਣ ਰਹੇ ਹਨ, ਜਾਂ ਜਿਹਨਾਂ ਨੇ YouTube 'ਤੇ ਸੁਣਨਾ ਹੈ, ਜਾਂ ਜਿਸ ਵੀ ਮੀਡੀਆ ਬਰਾਈ ਤੁਸੀਂ ਸੁਣ ਰਿਹਾ ਹੈ, ਜ਼ਰੂਰ ਆਪੋ ਆਪਣਾ ਖਿਆਲ ਰੱਖੋ, ਕਿਉਂਕਿ ਤੁਸੀਂ ਖੁਦ ਨੰਬਰ 1 ਹੋ। ਅਗਰ ਤੁਸੀਂ ਆਪਣਾ ਖਿਆਲ ਨਾ ਰੱਖਿਆ ਤਾਂ ਹੋਰ ਕਿਹਨੇ ਤੁਹਾਡਾ ਖਿਆਲ ਰੱਖਣਾ? ਜਿਹੜੇ ਹੋਰ ਤੁਹਾਡੇ ਆਂਢੀ ਗੁਆਂਢੀ, ਉਹ ਤਾਂ ਥੋੜ੍ਹਾ ਬਹੁਤ ਹੀ ਤੁਹਾਨੂੰ ਸੁਜੈਸਟ ਹੀ ਕਰ ਸਕਦੇ ਹੈ, ਅਤੇ ਹਾਂਜੀ ਇੱਦਾਂ ਹੁੰਦੀ ਹੈ। ਤਾਂ ਹੋਰ ਇਹ ਜੋ ਡੈਲਟਾ ਵਾਇਰਸ ਹੈ, ਇਹ ਤੋਂ ਜ਼ਿਆਦਾ ਖਤਰਾ ਤਾਂ ਸਿਆਣਿਆਂ ਨੂੰ ਵੀ ਆ, ਪਰ ਇਹੋ ਜੋ ਬੱਚਿਆਂ ਨੂੰ ਛੋਟੀ ਉਮਰ ਦੇ ਹਨ ਉਹਨਾਂ ਨੂੰ ਵੀ ਕਾਫੀ ਇਹ ਤੰਗ ਕਰ ਰਿਹਾ ਹੈ ਐਟ ਦ ਮੋਮੈਂਟ। ਤਾਂ ਇਹ 100% ਸਾਰੇ ਲੋਕਾਂ ਨੂੰ ਇਸ ਬਾਰੇ ਥੋੜ੍ਹਾ ਬਹੁਤਾ ਖਿਆਲ ਰੱਖਣਾ ਪੈਣਾ ਹੈ। ਤਾਂ ਹਾਂਜੀ, ਔਰ ਚਲੋ ਤੁਸੀਂ ਜਿਨ੍ਹਾਂ ਨੇ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ, ਆਪਣੀਆਂ ਗੱਲਾਂ ਸੁਣਾਈਆਂ, ਸਪੈਸ਼ਲੀ ਭੋਗਲ ਜੀ ਔਰ ਡਾਕਟਰ ਏਜਾਜ਼ ਸਾਹਿਬ ਔਰ ਸਾਡੇ ਪੁਰਾਣੇ ਵੀਰ ਜੋ ਜਿਹਨਾਂ ਨੇ ਵੀ ਆਪਣੀਆਂ, ਰਵਿੰਦਰ ਬੈਂਸ ਜੀ, ਉਹਨਾਂ ਨੇ ਵੀ ਆਪਣੀਆਂ ਗੱਲਾਂ ਸੁਣਾਈਆਂ, ਅਤੇ ਮੈਨੂੰ ਉਮੀਦ ਹੈ ਕਿ ਅਗਲੇ ਹਫ਼ਤੇ ਵੀ ਹੋਰ ਵੀ ਕੁਛ ਲੈ ਕੇ ਤੁਸੀਂ ਸੁਨਹਿਰੀ ਯਾਦਾਂ ਜੋ ਕਿ ਅੱਜ ਕੱਲ੍ਹ ਕਿਸੇ ਹਾਲੇ ਤੱਕ ਕਿਸੇ ਨੇ ਸੁਣਾਈਆਂ ਨੇ, ਉਹ ਵੀ ਗੱਲਾਂ ਲੱਭ ਲੁੱਭ ਕੇ ਤੁਸੀਂ ਜ਼ਰੂਰ ਲੈ ਕੇ ਆਉਣੀਆਂ ਔਰ ਸਾਡੇ ਸਾਰਿਆਂ ਦੇ ਨਾਲ ਸਾਂਝੀਆਂ ਕਰਨੀਆਂ ਹਨ। ਤਾਂ ਜਿਸ ਤਰ੍ਹਾਂ ਕਿ ਮੈਂ ਦੱਸ ਰਿਹਾ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਕੱਲ੍ਹ ਬਰਸੀ ਸੀਗੀ, 27 ਜੂਨ 1849 ਨੂੰ ਉਹ ਇਸ ਦੁਨੀਆ ਤੋਂ ਛੱਡ ਕੇ ਚਲੇ ਗਏ ਸੀ, ਪਰ ਛੱਡ ਕੇ ਤਾਂ ਚਲੇ ਗਏ ਸੀ ਪਰ ਉਹ ਹਾਲੇ ਵੀ ਦੇਖੋ ਉਹਨਾਂ ਦਾ ਨਾਂ ਇੱਥੇ ਮਤਲਬ ਸਾਰੇ ਦੁਨੀਆ ਵਿੱਚ, ਰਹਿੰਦੀ ਦੁਨੀਆ ਤੱਕ ਹੋਵੇਗਾ, ਕਿਉਂਕਿ ਉਹ ਇੱਕ ਬੜੇ ਅੱਛੇ ਮਹਾਰਾਜਾ ਸੀ, ਸਾਰਿਆਂ ਦਾ ਖਿਆਲ ਕਰਦੇ ਸੀ ਔਰ ਆਪਣੀ ਦੇ ਕਹਿੰਦੇ ਸਨ ਕਿ ਜੋ ਉਹਨਾਂ ਦੀ ਪਰਜਾ ਹੈ ਉਹ ਸਾਰੀ ਖੁਸ਼ ਰਹੇ, ਜਿਸ ਤਰ੍ਹਾਂ ਕਿ ਭੈਣ ਜੀ ਉਹਨਾਂ ਨੇ ਇੱਕ ਨੇ ਦੱਸਿਆ ਸੀਗਾ ਔਰ ਅਸੀਂ ਪੜ੍ਹਿਆ ਵੀ ਆ ਜਦੋਂ ਛੋਟੇ ਹੁੰਦੇ ਸੀਗੇ ਕਿਤਾਬਾਂ ਦੇ ਵਿੱਚ ਵੀ, ਹਿਸਟਰੀ ਦੀ ਬੁੱਕਸ ਦੇ ਵਿੱਚ ਵੀ, ਕਿ ਉਹ ਮਹਾਰਾਜਾ ਸਾਹਿਬ ਕਿਸੇ ਕਿਸੇ ਵੇਲੇ ਡਿਸਕਾਈਜ਼ ਦੇ ਵਿੱਚ ਆਪਣਾ ਕੰਬਲ ਲੈ ਲੈਣਾ, ਆਮ ਜਨਤਾ ਵਾਂਗ ਸਾਰੇ ਗੇੜਾ ਗੁੜਾ ਕੱਢਣਾ, ਦੇਖਣਾ ਕਿ ਕੋਈ ਦੁਖੀ ਤਾਂ ਨਹੀਂ ਹੈ, ਤਾਂ ਉਹਨਾਂ ਵਿੱਚ ਅਗਰ ਕੋਈ ਹੈਗਾ ਤਾਂ ਉਹਨਾਂ ਦੀ ਮਦਦ ਕਰਨੀ। ਅਤੇ ਔਰ ਮੈਨੂੰ ਉਮੀਦ ਤਾਂ ਇਹ ਹੈ ਕਿ ਹੁਣ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਇਹੋ ਰਾਜਾ, ਇਹੋ ਜਿਹਾ ਰੂਲਰ ਆਊਗਾ ਜੋ ਕਿ ਵਾਪਸ ਸਾਡੇ ਇੰਡੀਆ ਨੂੰ, ਸਾਡੇ ਪੰਜਾਬ ਨੂੰ ਉਹਨਾਂ ਉਚਾਈਆਂ 'ਤੇ ਲੈ ਜਾਵੇ ਜਿਨ੍ਹਾਂ 'ਤੇ ਮਹਾਰਾਜਾ ਰਣਜੀਤ ਸਿੰਘ ਹੁਣਾਂ ਨੇ
ਮਹਾਰਾਜਾ ਰਣਜੀਤ ਸਿੰਘ ਹੁਣੀ ਲਗਾਏ ਸੀਗੇ। ਪਰ ਚਲੋ ਇਹ ਤਾਂ ਟਾਈਮ ਹੀ ਦੱਸੂ ਕਿ ਕੀ ਹੋ ਰਿਹਾ ਹੈ। ਤਾਂ ਬਾਕੀ ਜੋ ਹੋ ਰਿਹਾ ਹੈ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰੇ, ਤੁਸੀਂ ਜੋ ਆਪਣੇ ਉੱਥੇ ਦੀ ਲੋਕਲ ਮੀਡੀਆ ਤਾਂ ਕੁਛ ਨਹੀਂ ਦੱਸ ਰਿਹਾ, ਉਹ ਤਾਂ ਹੋਰ ਹੀ ਖਬਰਾਂ ਲੈ ਕੇ ਤੁਰਿਆ ਫਿਰਦਾ ਰਹਿੰਦਾ। ਪਰ ਜੋ ਬਾਹਰਲਾ ਮੀਡੀਆ ਹੈ, ਸਾਡੇ ਹੋਰ ਜੋ ਚੈਨਲ ਇੱਥੇ ਹਨ, ਪੰਜਾਬੀ ਚੈਨਲਸ ਜਾਂ ਹਿੰਦੀ ਚੈਨਲਸ, ਉਹ ਕਾਫੀ ਕੁਛ ਇਨਫੋਰਮੇਸ਼ਨ ਲਿਆ ਰਹੇ ਹਨ ਔਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਨ। ਤਾਂ ਚਲੋ ਪਰਮਾਤਮਾ ਅੱਗੇ ਅਰਦਾਸ ਕਰੋ ਸਾਰੇ ਕਿ ਛੇਤੀ ਛੇਤੀ ਇਸ ਦਾ ਕੋਈ ਸਲੂਸ਼ਨ ਨਿਕਲੇ, ਤਾਂ ਕਿ ਜੋ ਸਾਡੇ ਵੀਰ ਭੈਣ ਭਰਾ ਜੋ ਦਿੱਲੀ ਦੇ ਵਿੱਚ ਬੈਠੇ ਹਨ, ਉਹ ਵੀ ਆਪੋ ਆਪਣੇ ਘਰਾਂ ਨੂੰ ਮੁੜਨ ਅਤੇ ਆਪੋ ਆਪਣੇ ਟੱਬਰਾਂ ਦੇ ਵਿੱਚ ਜਾ ਕੇ ਬੈਠਣ ਔਰ ਆਪੋ ਆਪਣੇ ਜੋ ਕੰਮਾਂ ਕਾਰਾਂ ਦੇ ਵਿੱਚ ਲੱਗਣ, ਕਿਉਂਕਿ ਕਾਫੀ ਨੁਕਸਾਨ ਹੋ ਚੱਲਿਆ ਹੈ ਇਹ 6-7 ਮਹੀਨਿਆਂ ਦਾ। ਔਰ ਇਹ ਜੋ ਨੁਕਸਾਨ ਹੈ ਔਰ ਜੋ ਟਾਈਮ ਜੋ ਜਿਸ ਤਰ੍ਹਾਂ ਦਾ ਬੀਤ ਰਿਹਾ ਹੈ, ਆਇਆ ਹੋਇਆ ਹੈ ਔਰ ਗਾਂਹ ਆਉਣ ਵਾਲਾ ਹੈ, ਇਸੇ ਵਿੱਚ ਕੋਈ ਇੰਨੀ ਉਮੀਦ ਵਾਲੀ ਕਿਰਨ ਨਹੀਂ ਆ ਰਹੀ। ਤਾਂ ਬਾਕੀ ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਮਿਹਰ ਕਰੇ ਗੌਰਮੈਂਟ 'ਤੇ ਕਿ ਉਹਨਾਂ ਦੇ ਮਨ ਵਿੱਚ ਮਿਹਰ ਪੈ ਜਾਵੇ, ਤਾਂ ਇਹ ਜੋ ਐਟ ਦ ਮੋਮੈਂਟ ਜੋ ਚੱਲ ਰਿਹਾ ਹੈ ਫਾਰਮਰ ਦੀ ਸਿਚੁਏਸ਼ਨ, ਇਹਦਾ ਛੇਤੀ ਛੇਤੀ ਹੀ ਕੋਈ ਸਲੂਸ਼ਨ ਲੱਭਣ, ਕੋਈ ਹੱਲ ਲੱਭਣ। ਤਾਂ ਬਾਕੀ ਫਿਰ ਲੋਕ ਆਪੋ ਆਪਣੇ ਘਰਾਂ ਨੂੰ ਜਾਣ ਅਤੇ ਫਿਰ ਆਪੋ ਆਪਣੇ ਕੰਮਾਂ ਵੱਲ ਲੱਗਣ ਔਰ ਇਹ ਜੋ ਹੈਗਾ ਥੋੜ੍ਹਾ ਜਿਹਾ ਟਾਈਮ ਇੰਨਾ ਖਰਾਬ ਆਇਆ ਕਿ ਇੰਡੀਆ ਨੂੰ ਇਹ ਬਹੁਤ ਥੱਲੇ ਲੈ ਗਿਆ। ਤਾਂ ਚਲੋ ਵੀਰੋ, ਭੈਣੋ, ਭਰਾਵੋ, ਦੋਸਤੋ, ਮਿੱਤਰੋ, ਬੱਚਿਓ, ਬਜ਼ੁਰਗੋ ਔਰ ਸਾਰੇ ਕਾਂਸੀ ਟੀ ਵੀ ਸੁਣਨ ਵਾਲਿਆਂ ਨੂੰ ਗੁਜ਼ਾਰਿਸ਼ ਹੈ ਕਿ ਮੇਰਾ ਪ੍ਰੋਗਰਾਮ ਹੁਣ ਤਕਰੀਬਨ 30-32 ਸੈਕਿੰਡ ਹੋਰ ਹੈ ਔਰ ਤੁਹਾਡਾ ਸਾਰਿਆਂ ਦਾ ਥੈਂਕ ਯੂ, ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਔਰ ਮੇਰੀ ਔਰ ਤੁਹਾਡੀ ਮੁਲਾਕਾਤ ਹੋਵੇਗੀ ਅਗਲੇ ਹਫ਼ਤੇ ਫਿਰ ਔਰ 4 ਤੋਂ ਲੈ ਕੇ 5 ਵਜੇ ਤੱਕ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਸਾਰੇ ਮੇਰੇ ਨਾਲ ਜੁੜੇ ਹੋ, ਇਸੇ ਤਰ੍ਹਾਂ ਹੀ ਸਾਰੇ ਤੁਸੀਂ ਸਾਡੇ ਪ੍ਰੋਗਰਾਮ 'ਤੇ ਦੇ ਨਾਲ ਜੁੜੋਗੇ। ਤਾਂ ਚਲੋ ਹੁਣ ਮੈਂ ਇੱਥੇ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਜੈ ਗੁਰੂ ਦੇਵ, ਧੰਨ ਗੁਰਦੇਵ ਔਰ ਤੁਹਾਡਾ ਬਾਏ ਬਾਏ ਸਾਰਿਆਂ ਨੂੰ।